जस टीवी देख रहे हो तुम, मैं के पी सिंह तुहाड़ा स्वागत करदा। करतारपुर लांघे ते पहली बार कैप्टन अमरिंदर सिंह दा इहो जिहा बयान सामने आया जिस नाल प्रधानमंत्री नरेंद्र मोदी दे उन्हां दावियां ते सवाल उठने शुरू हो गया, जिस लई उन्होंने एक गुरदासपुर दे विच रैली करके इस पूरे घटनाक्रम नूं इतिहासिक दस्सिया सीगा। ते कैप्टन अमरिंदर सिंह ने इत्थों तक कह दिता हैगा कि सानूं इह नहीं पता कि जमीन अखवायर ਕਿੱਥੋਂ ਕਰਨੀ ਹੈਗੀ ਹੈ ਅਤੇ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲ ਪਾ ਰਹੀ। ਅਤੇ ਇਹ ਵੀ ਕਿਹਾ ਗਿਆ ਹੈਗਾ ਕਿ ਪਾਕਿਸਤਾਨ ਵਾਲੇ ਪਾਸੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਹੈਗੀਆਂ, ਉਹਨਾਂ ਨੇ ਆਪਣੀ ਇੱਕ ਕੈਬਨਿਟ ਮੰਤਰੀ ਦਾ ਹਵਾਲਾ ਵੀ ਦਿੱਤਾ ਹੈਗਾ। ਅਸੀਂ ਇੱਕੋ ਸਵਾਲ ਪੁੱਛਾਂਗੇ, ਕਰਤਾਰਪੁਰ ਲਈ ਬੇਈਮਾਨ ਕੌਣ ਹੈ? ਐਨਡੀਏ ਕੀ ਸਰਕਾਰ ਨੇ ਕਰਤਾਰਪੁਰ ਕੋਰੀਡੋਰ ਬਣਾਉਣ ਦਾ ਇਤਿਹਾਸਿਕ ਫੈਸਲਾ ਕੀਤਾ, ਸਾਰੀ ਆਧੁਨਿਕ ਸੁਵਿਧਾਓਂ ਸੇ ਯੁਕਤ ਕੋਰੀਡੋਰ ਦਾ ਨਿਰਮਾਣ ਕੀਤਾ ਜਾਏਗਾ। अभी हमारे को गवर्नमेंट ऑफ इंडिया ने पैसे भी दिए, कैप्टन अमरिंदर मोदी आज बहस क्यों कर रहे हैं? ਦੱਸ ਦਈਏ ਕਿ ਕਰਤਾਰਪੁਰ ਲਾਂਘੇ ਤੇ ਕੈਪਟਨ ਨੇ ਦਿੱਲੀ 'ਚ ਕੇਂਦਰ ਸਰਕਾਰ 'ਤੇ ਇੱਕ ਵੱਡਾ ਬਿਆਨ ਦਿੱਤਾ। ਪਾਕਿਸਤਾਨ ਵਾਲੇ ਪਾਸੇ ਉਸਾਰੀ ਹੋਈ ਸ਼ੁਰੂ, ਸਾਨੂੰ ਅਜੇ ਜ਼ਮੀਨ ਦਾ ਵੀ ਨਹੀਂ ਪਤਾ, ਕੈਪਟਨ ਅਮਰਿੰਦਰ ਸਿੰਘ ਕਹਿ ਰਹੇ। ਮੇਰੇ ਮੰਤਰੀ ਰੰਧਾਵਾ ਨੇ BSF ਦੇ ਟਾਵਰ ਤੋਂ ਵੇਖੀ ਪਾਕਿਸਤਾਨ ਵਾਲੇ ਪਾਸੇ ਉਸਾਰੀ, ਕੇਂਦਰ ਸਰਕਾਰ ਨੇ ਸਾਨੂੰ ਜ਼ਮੀਨ ਅਕਵਾਇਰ ਲਈ ਪੈਸੇ ਵੀ ਨਹੀਂ ਦਿੱਤੇ, ਨਵੰਬਰ ਤੱਕ ਕਿਵੇਂ ਪੂਰਾ ਕਰਾਂਗੇ ਕੰਮ? ਗੁਰਦਾਸਪੁਰ ਆਏ PM ਮੋਦੀ ਨੇ ਕਰਤਾਰਪੁਰ ਲਾਂਘੇ ਲਈ ਆਪਣੀ ਸਰਕਾਰ ਦੀ ਪਿੱਠ ਥਾਪੜੀ ਸੀ। ਮੋਦੀ ਦੇ ਸਿੱਧੂ ਬਾਰੇ ਦਿੱਤੇ ਬਿਆਨ ਤੋਂ ਬਾਅਦ ਕੈਪਟਨ ਨੇ ਸਿੱਧੂ ਦੀ ਪਾਕਿਸਤਾਨ ਫੇਰੀ 'ਤੇ ਵੀ ਸੁਰ ਬਦਲਿਆ। ਅਤੇ ਕੈਪਟਨ ਅਮਰਿੰਦਰ ਸਿੰਘ ਕਹਿ ਕੀ ਰਿਹਾ ਪਹਿਲਾਂ ਸੁਣ ਲਈਏ। कि वो BSF के BSF के वो टावर पे चढ़े और पाकिस्तान की सड़क जो बन रही है करतारपुर की, वो चाल उधर से नज़र आ रही है कि काम शुरू हो गया। अभी हमारे को तो गवर्नमेंट ऑफ इंडिया ने पैसे भी नहीं दिए टू अक्वायर लैंड, दे हैव टोल्ड अस कि अक्वायर कहाँ से करनी है, तो कैसे नवंबर तक हम ख़त्म करेंगे? सवाल एक पुछा, सवाल वाला सवाल असं यह पुछा कि इस बहस के 595 प्रकाश पुरब मौके भारत वाले पास लांघा उसारण लिए कौन कितना तैयार है? इस सवाल से असं बहस करा, पैनल साडा मौजूद है स्टूडियो के, उन्होंने तारुफ करा रहे हैं। विक्रमजीत सिंह ने पत्रकार ने, विक्रमजीत सिंह थोड़ा बहुत स्वागत है। डॉक्टर उदर्शन सिंह ढिल्लों सिख बुद्धिजीवी तौर पर साडा मौजूद रहेंगे, डॉक्टर ढिल्लों थोड़ा बहुत स्वागत है। डॉक्टर गुरप्रीत संधु कांग्रेस के बुलाए ने, डॉक्टर गुरप्रीत संधु थोड़ा बहुत स्वागत है। अमरजीत सिंह धारनी श्रोमणी अकाली दल बुला रहे हैं, धारनी साहब थोड़ा बहुत स्वागत है। सब तो पहला सवाल धारनी साहब तुम्हें करना चाहूँगा, धारनी साहब तुम भारतीय जनता पार्टी सहयोगी हो, तुम बार बार गल कहते हैं भी सरकार ने इनीशिएटिव लिता है, सरकार ने जो इनीशिएटिव लिता है फिर सरकार से सवाल क्यों उठ रहे हैं? तुम तो ये कह रहे थे जल्दी काम शुरू हो जाएगा, तुम तो तरीक भी पहला रख ली सी पाकिस्तान वालों, हूँ की हो गया? KP जी देखो, ये गल हैगी है जी, अज कैप्टन साहब के बयान से इन्नी छेती नहीं है, सानू सोच लेना चाहिए कि सारा छेती हो रहा है। 26 नवंबर नहीं पत्थर समागम सीगा, मेरे तो तरीका भी सुन लो। हाँ, मैं पता है तरीक नू मोदी साहब की रैली सी, तरीका भूल जाने, मैं तरीका याद है, मेरे याद है। ठीक है, उत्थे गडकरी साहब ने 4-4.5 महीने का वक्त क्या सीगा, जे तुहानू भुल गया तो मैं याद है। ठीक है, हजे तुसीं कहिंदे हो मैं तुहानू जल्दी रिएक्ट कर रहे हैं आपां कि इस दे विच इह स्टेट गवर्नमेंट एंड सेंट्रल गवर्नमेंट दोहां दी जिम्मेवारी बन जाती है। ਜਦੋਂ ਸੈਂਟਰਲ ਗਵਰਨਮੈਂਟ ਨੇ ਕੋਈ ਵੀ ਪ੍ਰੋਜੈਕਟ ਲਾਣਿਆ ਜਾਂਦਾ, ਇਹਦੇ ਲਈ ਬਕਾਇਦਾ ਜਿਹੜੇ ਹੈਗੇ ਆ ਲੈਂਡ ਐਕੁਜੀਸ਼ਨ ਐਕਟ ਬਣਿਆ ਵਾ ਹੈਗਾ, ਜਿਹਦੇ ਮੁਤਾਬਕ ਇਹਦੇ ਵਿੱਚ ਜਿਹੜਾ ਕਲੈਕਟਰ ਹੈਗਾ ਉਹਦੀਆਂ ਹੌਲੀ ਸੌਲੀ ਪਾਵਰਾਂ ਹੈਗੀਆਂ, ਔਰ ਕਲੈਕਟਰ ਹੈ ਜਿਹੜਾ ਉਹ ਅੰਡਰ ਦਾ ਪੰਜਾਬ ਗਵਰਨਮੈਂਟ ਹੈਗਾ। ਇਹਨਾਂ ਨੇ ਪਹਿਲਾਂ ਆਪਣੀ ਪ੍ਰੋਵੀਜ਼ਨ ਬਣਾ ਕੇ ਜਿਹੜੀ ਹੈਗੀ ਹੈ ਸਾਰੀ ਭੇਜਣੀ ਹੈਗੀ ਹੈ ਕਿ ਕਿੱਥੇ ਕਿੱਥੇ ਲੈਂਡ ਅਕਵਾਇਰ ਕਰਨੀ ਹੈਗੀ ਹੈ, ਕਿੱਥੇ ਕਿੱਥੇ। ਤੁਸੀਂ ਕਹਿ ਰਹੇ ਹੋ ਸੂਬਾ ਸਰਕਾਰ ਢਿੱਲੀ ਹੈ, ਸੂਬਾ ਸਰਕਾਰ ਦੇ ਕਲੈਕਟਰ ਨੇ, ਸੂਬਾ ਸਰਕਾਰ ਦੇ DC ਨੇ ਕੁਝ ਨਹੀਂ ਬਣਾ ਕੇ ਦਿੱਤਾ ਕਿ ਕੀ ਕੁਝ ਕਰਨਾ, ਕਿੱਥੋਂ ਨਿਸ਼ਾਨਦੇਹੀ ਹੋਣੀ ਹੈ, ਕੀ ਹੋਣਾ ਕੀ ਨਹੀਂ ਹੋਣਾ। ਬਿਲਕੁਲ, ਤੁਸੀਂ ਇਹੀ ਕਹਿ ਰਹੇ ਹੋ? ਬਿਲਕੁਲ, ਇਹੀ ਕਹਿ ਰਹੇ ਹੋ। ਮੋਦੀ ਸਰਕਾਰ ਦੀ ਕੋਈ ਗਲਤੀ ਨਹੀਂ, ਅਕਾਲੀ ਦਲ ਦੀ ਕੋਈ ਗਲਤੀ ਨਹੀਂ, ਸਰਕਾਰ ਦੇ ਪਾਲੇ 'ਚ ਤਾਂ ਹਾਲੇ ਬਲ ਗਈ ਹੋ ਨਹੀਂ ਜੀ, ਜਦੋਂ ਤੱਕ ਪਟਵਾਰੀਆਂ ਤੋਂ ਲੈ ਕੇ ਜਮਾਂ ਬੰਦੀਆਂ ਕਲੈਕਟਰ ਨੇ ਸਾਰਾ ਕੁਝ ਕਰਕੇ ਜਦੋਂ ਤੱਕ ਸੈਂਟਰ ਗਵਰਨਮੈਂਟ ਨੂੰ ਭੇਜਦੇ ਨਹੀਂ, ਉਹ ਤੋਂ ਬਾਅਦ ਜਿਹੜੀਆਂ ਹੈਗੀਆਂ ਲੈਂਡ ਐਕੁਜੀਸ਼ਨ ਐਕਟ ਦੇ ਥੱਲੇ ਜਿਹੜੀਆਂ ਹੈਗੀਆਂ ਲੈਂਡ ਅਕਵਾਇਰ ਹੋਣੀ ਹੈ, ਲੈਂਡ ਅਕਵਾਇਰ ਹੋ ਕੇ ਉਹਦੇ ਵਿੱਚ ਵੀ ਪ੍ਰੋਵੀਜ਼ਨਸ। ਬੜਾ ਵਧੀਆ ਪੁਆਇੰਟ ਲੈ ਕੇ ਆਏ ਤੁਸੀਂ ਫਿਰ ਧਾਰਨੀ ਸਾਹਿਬ, ਬਹੁਤ ਵਧੀਆ ਪੁਆਇੰਟ ਲੈ ਕੇ ਆਏ ਤੁਸੀਂ। ਡਾਕਟਰ ਗੁਰਪ੍ਰੀਤ ਸੰਧੂ ਜੀ, ਲੈਂਡ ਐਕੁਜੀਸ਼ਨ ਬਾਰੇ, ਸੂਬਾ ਸਰਕਾਰ ਦੇ ਪ੍ਰਸ਼ਾਸਨ ਬਾਰੇ ਇਹਨਾਂ ਨੇ ਜਿਹੜੀ ਗੱਲ ਕਹੀ ਹੈਗੀ ਹੈ, ਇਸ ਤੋਂ ਤਾਂ ਇਉਂ ਜਾਪਦਾ ਕਿ ਤੁਸੀਂ ਜਾਣ ਬੁੱਝ ਕੇ ਕੇਂਦਰ ਸਰਕਾਰ ਨੂੰ ਪੰਡ ਰਹੇ ਹੋ। ਬਿਲਕੁਲ, ਮੈਂ ਕਹਿੰਦਾ ਜੀ ਕਮਾਲ ਹੈ ਇਹਨਾਂ ਦੀ ਸੋਚ ਅਕਾਲੀ ਦਲ ਦੀ, ਅਤੇ ਇਹਨਾਂ ਦਾ ਬਲਾਈਂਡ ਡਿਫੈਂਸ ਆਫ ਦੀ ਸੈਂਟਰ, ਨਾ ਇਹਨਾਂ ਨੂੰ ਇਹ ਪਤਾ ਵੀ ਪ੍ਰੋਸੈਸ ਕੀ ਹੈ, ਹਾਲਾਂਕਿ ਧਾਰਨੀ ਸਾਹਿਬ ਤੋਂ ਸਿਆਣੇ ਵਕੀਲ ਨੇ, ਅਤੇ ਇਹ ਏਰੀਆ ਕਿਹੜਾ ਹੈ? ਬਾਰਡਰ ਏਰੀਆ, ਸੈਂਸਿਟਿਵ ਏਰੀਆ ਹੈ। ਬਾਰਡਰ ਦਾ ਜਿਹੜਾ ਕੰਟਰੋਲ ਹੁੰਦਾ ਸਟੇਟ ਗਵਰਨਮੈਂਟ ਕੋਲ ਨਹੀਂ ਹੁੰਦਾ, ਠੀਕ ਹੈ, ਪਟਵਾਰੀ ਉਹਦੇ 'ਤੇ ਅਤੇ DC ਉਹਦੇ 'ਤੇ ਫੈਸਲੇ ਨਹੀਂ ਕਰ ਸਕਦਾ ਗਾ ਵੀ ਇਹਦੇ ਤੋਂ ਇੰਨੀ ਲੈਂਡ ਅਕਵਾਇਰ ਕਰ ਦਿਉ। ਇਹ ਮਿਨਿਸਟਰੀ ਆਫ ਡਿਫੈਂਸ, ਮਿਨਿਸਟਰੀ ਆਫ ਹੋਮ ਅਫੇਅਰਸ ਐਂਡ ਦੀ ਸੈਂਟਰਲ ਗਵਰਨਮੈਂਟ ਐਂਡ ਦਾ ਸਟੇਟ ਗਵਰਨਮੈਂਟ, ਸਟੇਟ ਗਵਰਨਮੈਂਟ ਚੌਥੇ ਥਾਂ 'ਤੇ ਆਉਂਦੀ ਹੈ, ਉਹ ਬਾਰਡਰ 'ਤੇ ਆ ਕੇ ਦੇ ਵਿਲ ਸੀ ਵੇਅਰ ਇਟ ਇਜ਼ ਫੀਜ਼ੀਬਲ
ਉਹ ਫਿਰ ਦੱਸਣਗੇ ਵੀ ਇੱਥੋਂ ਤੋਂ ਲੈ ਕੇ ਆਹ ਜਿਹੜੇ ਖਟੜੇ ਆ ਆਹ ਖਸਰਾ ਨੰਬਰ ਖਤੌਨੀ ਨੰਬਰ ਇਹ ਜਿਹੜੇ ਆ ਐਕੁਆਇਰ ਹੋਣਗੇ ਔਰ ਜਿਹੜੇ ਜਿਹੜੇ ਜੱਟ ਦੀ ਜ਼ਮੀਨ ਹੁੰਦੀ ਆ ਉਹਨੂੰ ਇਮੀਡੀਏਟਲੀ ਪੇਮੈਂਟ ਕਿਹਨੇ ਰਿਲੀਜ਼ ਕਰਨੀ ਆ ਇਹ ਏਰੀਆ ਬਿਲੋਂਗਸ ਟੂ ਦੀ ਸੈਂਟਰ ਨੋਟ ਦਾ ਸਟੇਟ ਠੀਕ ਹੈ ਜਿਹੜੇ ਸਟੇਟ ਨੂੰ ਏਰੀਆਜ਼ ਬਿਲੋਂਗ ਕਰਦੇ ਹੁੰਦੇ ਆ ਡਾਕਟਰ ਸੰਧੂ ਹੁਣ ਕਨਫਿਊਜ਼ਨ ਇਹ ਹੈਗੀ ਹਾਂਜੀ ਹਾਂਜੀ ਅਸੀਂ ਆਪਣੇ ਦਰਸ਼ਕਾਂ ਨੂੰ ਕੀ ਦੱਸਾਂਗੇ ਸਹੀ ਤੁਸੀਂ ਮੈਂ ਦੱਸਦਾ ਜੀ ਦਰਸ਼ਕੋ ਆ ਦੇਖੋ ਸਿੰਪਲ ਗੱਲ ਇਹ ਹੈ ਵੀ ਜੇ ਇਹ ਕਹਿੰਦੇ ਸਾਰਾ ਸਟੇਟ ਗਵਰਨਮੈਂਟ ਦੇ ਓਨਸ ਹੈ ਤੇ ਫਿਰ ਮੋਦੀ ਕ੍ਰੈਡਿਟ ਕਾਹਦਾ ਲੈਣ ਆਇਆ ਸੀਗਾ ਵੀ ਮੈਂ ਕੋਰੀਡੋਰ ਦੇ ਵਾਲਾ ਕੰਮ ਕਰ ਰਿਹਾ ਤੇ ਅਕਾਲੀ ਦਲ ਕਾਹਦੇ ਆਪਦੀਆਂ ਪਿੱਠ ਥਾਪੜੀ ਜਾਂਦੇ ਵੀ ਦੇਖੋ ਜੀ ਅਸੀਂ ਕੋਰੀਡੋਰ ਸਾਡੇ ਬੜੇ ਚਿਰ ਦਾ ਸ਼ੁਰੂ ਕੀਤਾ ਅਸੀਂ ਖਿਲਾਤਾ ਕੀ ਖਿਲਾਤਾ ਤੁਸੀਂ ਤੁਸੀਂ ਕਹੀ ਜਾਂਦੇ ਵੀ ਜ਼ਮੀਨ ਅਕੁਆਇਰ ਨਹੀਂ ਹੋ ਸਕਦੀ ਕਿਉਂਕਿ ਅਜੇ ਅਸੀਂ ਰਿਕੁਆਇਰਮੈਂਟ ਨਹੀਂ ਭੇਜੀ ਰਿਕੁਆਇਰਮੈਂਟ ਸਟੇਟ ਨੇ ਭੇਜਣੀ ਹੈ ਇਹ ਕੋਰੀਡੋਰ ਇੰਟਰਨੈਸ਼ਨਲ ਖੁੱਲ੍ਹ ਰਿਹਾ ਕਿ ਪੰਜਾਬ ਸਟੇਟ ਦਾ ਦੂਜੀ ਪੰਜਾਬ ਸਟੇਟ ਨਾਲ ਖੁੱਲ੍ਹ ਰਿਹਾ ਠੀਕ ਇਹਨਾਂ ਨੂੰ ਇਹ ਵੀ ਨਹੀਂ ਪਤਾ ਗਾ ਵੀ ਦਿਸ ਇਜ਼ ਇੰਟਰਨੈਸ਼ਨਲ ਮੈਟਰ ਇਟ ਇਜ਼ ਨੋਟ ਏ ਸਟੇਟ ਮੈਟਰ ਬਿਟਵੀਨ ਪਾਕਿਸਤਾਨ ਐਂਡ ਪੰਜਾਬ ਕਰਤਾਰਪੁਰ ਦੇ ਲਾਂਘੇ ਵਾਲੀ ਜਿਹੜੀ ਜ਼ਮੀਨ ਹੈਗੀ ਹੈ ਦੈਟ ਬਿਲੋਂਗਸ ਟੂ ਪੰਜਾਬ ਗਵਰਨਮੈਂਟ ਔਰ ਪਟਵਾਰੀਆਂ ਤੋਂ ਫਰਦਾਂ ਲੈ ਕੇ ਪਟਵਾਰੀਆਂ ਤੋਂ ਨਿਸ਼ਾਨਦੇਹੀਆਂ ਕਰਕੇ ਥਰੂ ਕਲੈਕਟਰ ਚਾਹੇ ਸੈਂਟਰ ਗਵਰਨਮੈਂਟ ਨੇ ਵੀ ਸਾਰਾ ਕੁਝ ਕਰਨਾ ਹੋਵੇ ਉਹਦੇ ਵਿੱਚ ਲੈਂਡ ਐਕੁਜੀਸ਼ਨ ਕਲੈਕਟਰ ਹੁੰਦਾ ਜਿਹੜਾ ਉਹ DC ਹੁੰਦਾ ਬਲਕਿ SDM ਨੂੰ ਵੀ ਪਾਵਰਾਂ ਦਿੱਤੀਆਂ ਜਾਂਦੀਆਂ ਜਿਹੜੇ ਨੇ ਕਰਨਾ ਹੁੰਦਾ ਇੱਕ ਪ੍ਰੋਵੀਜ਼ਨ ਬਣਾ ਕੇ ਇਹਨਾਂ ਨੇ ਭੇਜਣੀ ਹੈਗੀ ਆ ਉਹਦੇ ਤੋਂ ਬਾਅਦ ਜਿਹੜੇ ਹੈਗੇ ਆ ਉਹਦਾ ਬਕਾਇਦਾ ਨੋਟੀਫਿਕੇਸ਼ਨ ਹੋ ਕੇ ਆਰਡੀਨੈਂਸ ਵਗੈਰਾ ਹੋਣੇ ਆ ਤਾਂ ਸਾਰਾ ਕੁਝ ਹੋਣਾ ਹੈਗਾ ਇਸ ਤਰ੍ਹਾਂ ਨਹੀਂ ਕੋਈ ਤਰੀਕਾ ਹੈਗਾ ਸੈਂਟਰ ਗਵਰਨਮੈਂਟ ਨੂੰ ਕੀ ਸੁਪਨੇ ਆਉਂਦੇ ਹੈਗੇ ਵੀ ਉੱਥੇ ਜਿਹੜੀ ਹੈਗੀ ਆ ਲੈਂਡ ਕਿਹਦੀ ਹੈਗੀ ਆ ਕੀ ਨਹੀਂ ਕਿਹਦੀ ਨਹੀਂ ਹੈਗੀ ਜਿਹੜਾ ਬਾਰਡਰ ਏਰੀਆ ਉਹਦੇ ਵਿੱਚ ਦੋ ਤਰ੍ਹਾਂ ਦੀਆਂ ਬੈਲਟਸ ਹੁੰਦੀਆਂ ਜਿਹੜੀਆਂ ਛੱਡਣੀਆਂ ਪੈਂਦੀਆਂ ਇੱਕ ਨੋ ਮੈਨਸ ਏਰੀਆ ਠੀਕ ਹੈ ਇੱਕ ਉਹਦੇ ਅੱਗੇ ਤਾਰ ਲੱਗੀ ਆ ਫਿਰ ਨੋ ਮੈਨਸ ਏਰੀਆ ਹੈਗਾ ਫਿਰ ਇੱਕ ਸੇਫਟੀ ਬੈਲਟ ਹੁੰਦੀ ਹੈ ਉਸ ਤੋਂ ਬਾਅਦ ਜ਼ਮੀਨਾਂ ਸ਼ੁਰੂ ਹੁੰਦੀਆਂ ਹਾਂ ਜਿਹੜੇ ਕਿਸਾਨ ਆ ਉਹਨਾਂ ਨੂੰ ਉਹ ਮੈਨੂੰ ਤਾਂ ਸਭ ਪਤਾ ਜੀ ਇਹ ਸਾਰਾ ਕੁਝ ਦੱਸ ਰਹੇ ਆ ਸਭ ਨੂੰ ਪਤਾ ਇਹ ਕੁਝ ਨਹੀਂ ਪਤਾ ਤੁਹਾਨੂੰ ਤੁਸੀਂ ਤਾਂ ਉਲਟਾ ਕਹਿ ਰਹੇ ਹੋ ਲੈਂਡ ਰਿਕਾਰਡ ਜਿਸ ਨਾਲ ਤੁਸੀਂ ਲੜਦੇ ਪਏ ਹੋ ਨਾ ਜਿਸ ਨਾਲ ਤੁਸੀਂ ਲੜਦੇ ਪਏ ਲੈਂਡ ਰਿਕਾਰਡ ਤੁਸੀਂ ਮੈਂ ਸਹੀ ਮੈਨੂੰ ਇਹ ਸ਼ਬਦ ਨਹੀਂ ਮੈਨੂੰ ਇਹ ਸ਼ਬਦ ਨਹੀਂ ਵਰਤਣੇ ਚਾਹੀਦੇ ਪਰ ਸਹੀ ਮੈਨੇ ਜੋ ਤੁਸੀਂ ਆਪਦੀ ਸਥਿਤੀ ਆਸੋ ਇਹਨ ਬਣਾਤੀ ਹੈ ਜੋ ਪਾਕਿਸਤਾਨ ਵਾਲੇ ਪਾਸੇ ਤਿਆਰੀ ਕੀਤੀ ਜਾ ਰਹੀ ਹੈ ਤੁਸੀਂ ਕਿੱਥੇ ਖੜੇ ਹੋ ਆਪਦਾ ਸਟੈਂਡ ਦੇਖ ਲਓ ਕਿੱਥੇ ਖੜੇ ਹੋ ਤੁਸੀਂ ਦਾਰੀ ਸਾਹਿਬ ਨੋ ਨੋ ਮੈਨੂੰ ਇਹਨਾਂ ਨਾਲ ਇਕੁਏਟ ਨਾ ਕਰੋ ਸਿੰਪਲ ਰੀਜ਼ਨ ਤੁਸੀਂ ਮੈਨੂੰ ਸਿੰਪਲ ਸਵਾਲ ਪੁੱਛਿਆ ਮੈਂ ਤੁਹਾਨੂੰ ਉਹਦਾ ਡਿਟੇਲਡ ਜਵਾਬ ਦਿੱਤਾ ਕੈਪਟਨ ਸਾਹਿਬ ਦਾ ਇਹ ਬਿਆਨ ਦੇਣਾ ਲਾਜ਼ਮੀ ਹੈ ਔਰ ਜ਼ਰੂਰੀ ਹੈ ਕਿ ਸ਼ਾਇਦ ਇਹ ਜਾਗ ਪੈਣ ਕਿਉਂਕਿ ਨੀਅਤ ਚ ਖੋਟ ਹੈ ਇਹਨਾਂ ਦੇ ਚਲੋ ਅੱਜ ਮੈਂ ਬਿਆਨ ਦਿੰਦਾ ਇੱਥੇ ਸੁਣ ਲਓ ਤੁਸੀਂ ਅਗਲੇ ਡਿਬੇਟਾਂ 'ਚ ਦੇਖ ਲਿਓ ਔਰ ਤੁਸੀਂ ਮੈਨੂੰ ਕਹੋਗੇ ਬਿਲਕੁਲ ਸਹੀ ਸੀ 2019 ਦੀ ਇਲੈਕਸ਼ਨ ਤੱਕ ਇਹ ਪੰਜਾਬ ਸਰਕਾਰ ਨੂੰ ਜਿਵੇਂ ਮਰਜ਼ੀ ਕਰ ਕਰਾ ਕੇ ਹਰ ਮਸਲੇ ਦੇ ਉੱਤੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਨਗੇ ਕਿ ਸਰਕਾਰ ਨਹੀਂ ਕਰ ਰਹੀ 2019 ਕਰਕੇ ਅੜਿੱਕੇ ਆ ਸਾਰੇ ਸੈਂਟਰ ਵੱਲੋਂ ਚਲੋ ਠੀਕ ਹੈ ਇੱਕ ਛੋਟਾ ਵਕਤ ਲੈਣ ਵਕਤ ਵਾਪਸ ਆਵਾਂਗੇ ਮਿਸ਼ਨ 2019 ਦੇ ਵਿੱਚ ਕਰਤਾਰਪੁਰ ਲਾਂਘੇ ਦੇ ਲਈ ਇਹ ਅੜਿੱਕੇ ਪਾਏ ਜਾ ਰਹੇ ਹੈਗੇ ਆ ਕੇਂਦਰ ਦੇ ਵੱਲੋਂ ਕਾਂਗਰਸ ਦਾ ਇਲਜ਼ਾਮ ਹੈਗਾ ਇਹ ਤੇ ਕਾਂਗਰਸ ਅੱਜ ਪਹਿਲੀ ਵਾਰ ਕੈਪਟਨ ਅਮਰਿੰਦਰ ਸਿੰਘ ਨੇ ਇਹੋ ਜਿਹੇ ਬਿਆਨ ਦਿੱਤੇ ਹੈਗੇ ਆ ਸਾਡਾ ਸਵਾਲ ਇੱਕੋ ਹੀ ਰਹੇਗਾ ਬ੍ਰੇਕ ਤੋਂ ਵਾਪਸ ਆਵਾਂਗੇ ਕਰਤਾਰਪੁਰ ਲਈ ਬੇਈਮਾਨ ਕੌਣ ਵੱਡਾ ਸਵਾਲ ਇਹ ਪੁੱਛਿਆ ਜਾ ਰਿਹਾ 595ਵੇਂ ਪ੍ਰਕਾਸ਼ਪੁਰ ਮੌਕੇ ਭਾਰਤ ਵਾਲੇ ਪਾਸੇ ਲਾਂਘਾ ਉਸਾਰਨ ਲਈ ਕੌਣ ਕਿੰਨਾ ਤਿਆਰ ਹੈਗਾ ਵਿਕਰਮਜੀਤ ਸਿੰਘ ਜਿਹੜੇ ਇੱਥੇ ਤਰਕ ਦਿੱਤੇ ਜਾ ਰਹੇ ਹੈਗੇ ਆ ਇਸ ਤਰਕ ਦੇ ਵਿਚਾਲੇ ਤੁਹਾਡੀ ਸਮਝ ਕੀ ਕਹਿੰਦੀ ਹੈ ਕਿ ਇਹ ਸਿਰਫ ਇੱਕ ਦਫ਼ਤਰੀ ਪ੍ਰਕਿਰਿਆ ਹੈਗੀ ਹੈ ਜਾਂ ਇਹ ਸਿਆਸੀ ਪ੍ਰਕਿਰਿਆ ਜਿਹਦੇ ਕਰਕੇ ਮਾਮਲਾ ਲਟਕਾਇਆ ਜਾ ਰਿਹਾ ਆਈ ਥਿੰਕ ਦੀ ਫੈਕਟ ਇਜ਼ ਕਿ ਸਿੰਸ ਦੀ ਕੋਰੀਡੋਰ ਇਜ਼ ਟੂ ਬੀ ਮੇਡ ਬਿਟਵੀਨ ਇੰਡੀਆ ਐਂਡ ਪਾਕਿਸਤਾਨ ਇੰਡੀਆ ਹੈਜ਼ ਟੂ ਫਸਟ ਪਾਕਿਸਤਾਨ ਨਾਲ ਡਿਸਕਸ਼ਨ ਕਰਕੇ ਕਿ ਕੋਰੀਡੋਰ ਦੀ ਅਲਾਈਨਮੈਂਟ ਕੀ ਹੋਏਗੀ ਜਦ ਪਾਕਿਸਤਾਨ ਆਪਣੀ ਅਲਾਈਨਮੈਂਟ ਦੱਸੇਗਾ ਔਰ ਇੰਡੀਆ ਆਪਣੀ ਅਲਾਈਨਮੈਂਟ ਦੱਸੇਗਾ ਤਦ ਇੱਕ ਮੇਲਜੋਲ ਹੋ ਕੇ ਉਹ ਇੱਕ ਕੋਰੀਡੋਰ ਬਣੇਗਾ ਪ੍ਰੋਬਲਮ ਇਹ ਆ ਰਹੀ ਹੈ ਕਿ ਗਵਰਨਮੈਂਟ ਆਫ ਇੰਡੀਆ ਇਜ਼ ਨੋਟ ਟੇਕਿੰਗ ਦ ਰਿਕੁਆਇਰਡ ਸਟੈਪਸ ਐਟ ਔਨ ਇਟਸ ਇਟਸ ਲੈਵਲ ਕਿ ਪਾਕਿਸਤਾਨ ਗਵਰਨਮੈਂਟ ਨਾਲ ਗੱਲ ਕਰਕੇ ਕੋਰੀਡੋਰ ਦੀ ਅਲਾਈਨਮੈਂਟ ਡਿਸਾਈਡ ਕਰਨ ਨਿਤਿਨ ਗਡਕਰੀ ਜੀ ਨੇ 26 ਨਵੰਬਰ ਨੂੰ ਇੱਕ ਸਟੇਟਮੈਂਟ ਦਿੱਤੀ ਸੀ ਕਿ 4-4.5 ਮਹੀਨਿਆਂ ਵਿੱਚ ਮੈਂ ਕੋਰੀਡੋਰ ਕੰਪਲੀਟ ਕਰ ਦਾਂਗਾ ਉਸ ਤੋਂ ਪਹਿਲਾਂ ਰਾਜਨਾਥ ਸਿੰਘ ਜੀ ਅਰੁਣ ਜੇਟਲੀ ਦੀ ਬੜੀ ਕੈਟੇਗੋਰੀਕਲ ਸਟੇਟਮੈਂਟਸ ਆਈਆਂ ਸੀ ਕਿ ਗਵਰਨਮੈਂਟ ਆਫ ਇੰਡੀਆ ਹੈਜ਼ ਐਕਸੈਪਟਿਡ ਦ ਪ੍ਰਪੋਜ਼ਲ ਔਰ ਜੋ ਉਹਨਾਂ ਨੇ ਪ੍ਰਪੋਜ਼ਲ ਪਾਕਿਸਤਾਨ ਨੂੰ ਭੇਜਤੀ ਹੈ ਸੋ ਇਨੀਸ਼ੀਏਟਿਵ ਇਜ਼ ਫਰੋਮ ਗਵਰਨਮੈਂਟ ਆਫ ਇੰਡੀਆ ਕਿ ਇਟ ਇਜ਼ ਐਨ ਇੰਟਰਨੈਸ਼ਨਲ ਇਸ਼ੂ ਔਰ ਸਭ ਤੋਂ ਵੱਡੀ ਇਹਦੀ ਐਵੀਡੈਂਸ ਇਹ ਹੈਗੀ ਹੈ ਕਿ ਗੁਰਦਾਸਪੁਰ ਦੇ DC ਦੀ ਸਟੇਟਮੈਂਟ ਆਈ ਹੈ
कि अज तक नेशनल हाईवे अथॉरिटी ऑफ इंडिया ने कोई ऑफिशियल इंटीमेशन नहीं दी ऑन करतारपुर कॉरिडोर। यही सेम स्टेटमेंट सुखी रंधावा ने भी जिक्र किया, बिल्कुल वही है। और इन्हों की गेम यह हैगी गवर्नमेंट ऑफ इंडिया के चुप होकर बह जाओ एंड होप के समथिंग हैपन जी कि ये रिगल आउट कर जाए। और इन्हों का एक अलाई पंजाब बड़ा सी वो कैप्टन अमरिंदर सिंह, क्योंकि कैप्टन अमरिंदर सिंह भी करतारपुर ISI गेम प्लैन पाकिस्तान आर्मी की चाल देख रहे थे सिर्फ। सो कैप्टन अमरिंदर सिंह जी भी इस चुप होकर बैठे हुए थे। अज इन्हों कैप्टन अमरिंदर सिंह पता नहीं किहड़ा टीका लग्या ते ओ पूरा ही करतारपुर दे ब्रिज ऑफ पीस और ओ डायलॉग ते टीका कह रहे हो फिर चंगा टीका ना है? नहीं टीका मैं नहीं कह रहा कि चंगा बुरा, आई एम सेइंग कि उन्होंने जी जिहड़ा स्टैंड बदलिया और इनिशिएटिव करतारपुर ते फिर लै रहे हैं। और पहली बारी उन्होंने मोदी जी नूं डायरेक्टली अटैक किया है कि तुसी करतारपुर साहब दी रिक्वायर्ड फंडिंग और इनिशिएटिव नहीं लै रहे एंड एट कैप्टन अमरिंदर सिंह लेवल he should have been leading the initiative from the state government side. He has not led the initiative till today. He has been negative on the Kartarpur corridor. He's been saying ke ISI game plan hai, ye Pakistan ki army da game plan hai. ek sawal da hor jawab do fir Bikramjeet, je captain amrind singh ne pehli var tusi keh rahe ho je eh jo stand litta hai ga, captain amrind singh de eh stand de nal halaat badal jange? ਹਾਲਾਤ ਬਦਲਣਗੇ ਕਿੰਨੀ ਹੱਦ ਤੱਕ? ਕੈਪਟਨ ਅਮਰਿੰਦਰ ਸਿੰਘ ਦੇਖੋ ਸਭ ਤੋਂ ਵੱਡਾ ਓਬਸਟੇਕਲ ਆਏਗਾ ਕਿ ਗਵਰਨਮੈਂਟ ਆਫ ਇੰਡੀਆ ਕਿੰਨਾ ਇਨੀਸ਼ੀਏਟਿਵ ਲੈਂਦਾ, ਪੋਜ਼ਿਟਿਵ ਐਂਡ ਜੈਨੂਇਨ ਇਨੀਸ਼ੀਏਟਿਵ ਔਨ ਕਰਤਾਰਪੁਰ। ਪਾਕਿਸਤਾਨ ਨੇ ਅਗਰੀਮੈਂਟ ਵੀ ਇੱਕ ਡਰਾਫਟ ਕੀਤਾ, ਉਹਦੀ ਖਬਰ ਵੀ ਆਈ ਹੈ। ਇਟਸ ਅ 59 ਪੇਜ ਅਗਰੀਮੈਂਟ ਵਿਦ 14 ਮੇਨ ਪੁਆਇੰਟਸ। ਅੱਜ ਤੱਕ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਗਵਰਨਮੈਂਟ ਆਫ ਇੰਡੀਆ ਨੇ ਉਸ ਅਗਰੀਮੈਂਟ ਜਿਹੜਾ ਡਰਾਫਟ ਅਗਰੀਮੈਂਟ ਹੈ ਉਹਦਾ ਕੀ ਰਿਐਕਸ਼ਨ ਹੈ। ਸੋ ਇਹ ਕੀ ਸ਼ੋਅ ਕਰ ਰਿਹਾ? ਇਹ ਸ਼ੋਅ ਕਰ ਰਿਹਾ ਕਿ ਗਵਰਨਮੈਂਟ ਆਫ ਇੰਡੀਆ ਇਜ਼ ਨੋਟ ਟੇਕਿੰਗ ਦ ਰਿਕੁਆਇਰਡ ਇਨੀਸ਼ੀਏਟਿਵ। ਕ੍ਰੈਡਿਟ ਲੈ ਰਹੇ ਨੇ, ਇੱਕ ਮਿੰਟ, ਸਭ ਤੋਂ ਵੱਡੀ ਕ੍ਰਕਸ ਆਫ ਦ ਇਸ਼ੂ, ਕ੍ਰੈਡਿਟ ਮੋਦੀ ਜੀ ਬਾਰ ਬਾਰ ਲੈ ਰਹੇ ਨੇ ਪਰ ਉਹਦੇ ਬਾਅਦ ਗਰਾਊਂਡ ਤੇ ਕੋਈ ਇਨੀਸ਼ੀਏਟਿਵ ਨਹੀਂ ਲੈ ਰਹੇ, ਤਾਂ ਇਹਦਾ ਕੀ ਮਤਲਬ ਹੋਇਆ? ਆਰ ਵੀ ਵੇਟਿੰਗ ਫਾਰ ਅ ਸੈਬੋਟਾਜ ਆਫ ਕਰਤਾਰਪੁਰ ਐਂਡ ਫਿਰ ਬਾਅਦ ਕਹਿੰਦੇ ਨੇ ਅਸੀਂ ਕੀ ਕਰੀਏ ਜੀ, ਇੱਕ ਬੰਬ ਫਟ ਗਏ ਉਹ ਫਟ ਗਏ ਅਸੀਂ ਕੀ ਕਰੀਏ, ਪਾਕਿਸਤਾਨ ਇਹ ਕਰ ਰਿਹਾ ਉਹ ਕਰ ਰਿਹਾ। ਸੋ ਇਹ ਗੇਮ ਜਿਹੜੀਆਂ ਖੇਡ ਰਹੇ ਨੇ, ਕੈਪਟਨ ਅਮਰਿੰਦਰ ਸਿੰਘ ਵੀ ਗੇਮ ਖੇਡ ਰਿਹਾ ਸੀ ਔਰ ਗਵਰਨਮੈਂਟ ਆਫ ਇੰਡੀਆ ਵੀ ਗੇਮ ਖੇਡ ਰਹੀ ਸੀਗੀ। ਔਰ ਮੈਨੂੰ ਬੜਾ ਚੰਗਾ ਲੱਗ ਰਿਹਾ ਕਿ ਇਹ ਸਾਰੇ ਕੈਰੈਕਟਰਸ ਆਪਣੇ ਆਪ ਨੂੰ ਐਕਸਪੋਜ਼ ਕਰ ਰਹੇ ਨੇ। ਠੀਕ ਹੈ, ਡਾਟਾ ਕੁਦਰਸ਼ਨ ਸੀ ਚਲੋ। ਹਾਂਜੀ, ਜਦੋਂ ਇਹੋ ਜਿਹਾ ਮਸਲਾ ਸਾਹਮਣੇ ਆਉਂਦਾ ਕੌਮ ਦੇ ਅੱਗੇ ਅਤੇ ਕੌਮ ਨੂੰ ਕਿਹੋ ਜਿਹਾ ਰੈਕਟ ਕਰਨਾ ਚਾਹੀਦਾ? ਕਿਉਂਕਿ ਕੈਪਟਨ ਅਮਰਿੰਦਰ ਸਿੰਘ ਬਾਰੇ ਪਹਿਲਾਂ ਕਹਿੰਦੇ ਸੀ ਵੀ ਉਹਨਾਂ ਦੇ ਬਿਆਨ ਆ ਜਿਹੜੇ ਉਹ ਕੌਮ ਨੂੰ ਪਸੰਦ ਨਹੀਂ ਹੈ ਕਿ ਤੁਸੀਂ ਲੋਕਾਂ ਨੇ ਵੀ ਇੱਥੇ ਆ ਕੇ ਇਹ ਗੱਲ ਕਹੀ ਸੀਗੀ। ਪਰ ਸਵਾਲ ਹੈਗਾ ਜਦੋਂ ਕੈਪਟਨ ਅਮਰਿੰਦਰ ਸਿੰਘ ਇਹੋ ਜਿਹਾ ਬਿਆਨ ਦੇਣ ਕਿ ਜ਼ਮੀਨ ਅਕਵਾਇਰ ਕਰਨ ਲਈ ਸਾਨੂੰ ਕੋਈ ਫੰਡਿੰਗ ਨਹੀਂ ਹੋ ਰਹੀਗੀ, ਇਹਦਾ ਮਤਲਬ ਹੈਗਾ ਕਿ ਕੈਪਟਨ ਅਮਰਿੰਦਰ ਸਿੰਘ ਦਾ ਸਟੈਂਡ ਬਦਲਿਆ, ਪਰ ਜਿਹੜਾ ਭਾਰਤ ਸਰਕਾਰ ਦਾ ਸਟੈਂਡ ਹੈਗਾ ਉਹ ਬਦਲੂਗਾ ਕਿ ਨਹੀਂ ਬਦਲੂਗਾ? ਦੇਖੋ, 4 ਮਹੀਨੇ ਲਗਾਤਾਰ ਕੈਪਟਨ ਅਮਰਿੰਦਰ ਸਿੰਘ ਮੇਰੇ ਆਪਣੇ ਖਿਆਲ ਨਾਲ ਜਿਸ ਤਰ੍ਹਾਂ ਬਿਕਰਮਜੀਤ ਜੀ ਨੇ ਵੀ ਕਿਹਾ ਸੈਬੋਟਾਜ ਕਰਨ ਦੀ ਉਸਨੇ ਹਰ ਕੋਸ਼ਿਸ਼ ਕੀਤੀ ਆ ਤਾਂ ਕਿ ਕ੍ਰੈਡਿਟ ਜਿਹੜਾ ਹੈ ਨਵਜੋਤ ਸਿੰਘ ਸਿੱਧੂ ਨੂੰ ਨਾ ਜਾਵੇ। ਹੁਣ ਜਿਹੜੀ ਆ ਸੈਂਟਰਲ ਗਵਰਨਮੈਂਟ ਆ ਉਹ ਜੁਮਲੇਬਾਜ਼ੀ ਕਰ ਰਹੀ ਆ, ਇਸ ਦੇ ਉੱਤੇ ਸਿਰਫ ਬਰਾਊਨੀ ਪੁਆਇੰਟਸ ਗੇਨ ਕਰ ਰਹੀ ਆ ਓਵਰ ਆਬਾਦੀ ਕਾਂਗਰਸ ਪਾਰਟੀ, ਕਿਉਂਕਿ ਆਉਣ ਵਾਲੀਆਂ ਇਲੈਕਸ਼ਨਾਂ 2019 ਦੀਆਂ ਉਹ ਖੜੀਆਂ ਹੈਗੀਆਂ ਪਾਰਲੀਮੈਂਟ ਦੀਆਂ, ਉਸ ਨੂੰ ਮੱਦੇਨਜ਼ਰ ਕਰਕੇ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ। ਔਰ ਜਿਹੜਾ ਬਿਆਨ ਆ ਹੁਣ ਅਮਰਿੰਦਰ ਸਿੰਘ ਦਾ, ਡਿਸੀਟਫੁੱਲ, ਮੋਸਟ ਡਿਸੀਟਫੁੱਲ ਪ੍ਰਾਈਮ ਮਿਨਿਸਟਰ, ਕਿੱਡਾ ਮਤਲਬ ਡਰਾਸਟਿਕ ਬਿਆਨ ਆ, ਔਰ ਉਸ ਬਿਆਨ ਦੇ ਉੱਤੇ ਜਿਹੜਾ ਰਿਐਕਸ਼ਨ ਆ ਉਹ ਵੀ ਓਨਾ ਹੀ ਸਟਰੋਂਗ ਆ ਪ੍ਰਾਈਮ ਮਿਨਿਸਟਰ ਦਾ। ਦੇਖੋ, ਬੜੀ ਗੱਲ ਸਿੰਪਲ ਆ, ਨੋਟੀਫਿਕੇਸ਼ਨਾਂ ਰੋਜ਼ ਆਉਂਦੀਆਂ ਗਵਰਨਮੈਂਟ ਆਫ ਇੰਡੀਆ, ਅੱਜ ਵੀ ਇੰਗਲਿਸ਼ ਟ੍ਰਿਬਿਊਨ ਦੇ ਅਖਬਾਰ 'ਚ 5 ਪੇਜਿਸ ਆ ਪੂਰੀ ਨੋਟੀਫਿਕੇਸ਼ਨ ਜਿਹੜੀ ਸੜਕ ਚੌੜੀ ਕਰਨੀ ਆ ਹਰਿਆਣੇ ਦੇ ਵਿੱਚ ਕੋਈ, ਤਾਂ ਤੁਸੀਂ ਸਿੰਪਲ ਨੋਟੀਫਿਕੇਸ਼ਨ ਜਾਰੀ ਕਰਕੇ ਮਤਲਬ ਉਹ ਏਰੀਆ ਡਿਮਾਰਕ ਕਿਹੜਾ, ਹੁਣ ਤਾਂ ਜਿਹੜੀ ਉੱਪਰੋਂ ਤੁਸੀਂ ਇੱਕ 5 ਮਿੰਟਾਂ ਦੇ ਵਿੱਚ ਸਾਰਾ ਨਕਸ਼ਾ ਬਣਾ ਸਕਦੇ ਹੋ। ਹੁਣ ਤਾਂ ਲੋੜ ਹੀ ਨਹੀਂ ਪਟਵਾਰੀਆਂ ਕੋਲ ਜਾਣ ਦੀ, ਕਾਨੂੰਨ ਗੁਹਾ ਕੋਲ ਜਾਣ ਦੀ, ਤਹਿਸੀਲਦਾਰਾਂ ਕੋਲ ਜਾਣ ਦੀ, ਕਲੈਕਟਰ ਕੋਲ ਜਾਣ ਦੀ, ਸਾਰੀਆਂ ਚੀਜ਼ਾਂ ਬਣੀਆਂ ਪਈਆਂ। ਘਰ ਘਰ ਜਿਹੜਾ ਹੈਗਾ ਉਹ ਮਈਅੜ ਆ, ਸਾਰੀ ਦੁਨੀਆ ਦੇ ਵਿੱਚ ਘਰ ਘਰ ਮਈਅੜ ਆ, ਤੋ ਇਸ ਦੇ ਵਿੱਚ ਕਿਹੜੀ ਐਕਸਰਸਾਈਜ਼ ਕਰਨ ਦੀ ਲੋੜ ਆ? ਮੈਨੂੰ ਇੱਕ ਚੀਜ਼ ਸਮਝ ਨਹੀਂ ਆ ਰਹੀ ਡਾਕਟਰ। ਹਾਂਜੀ, ਜਦੋਂ ਸਰਕਾਰਾਂ ਕਹਿੰਦੇ ਸਾਡੇ ਕੋਲ ਆਨਲਾਈਨ ਰਿਕਾਰਡ ਹੈਗਾ ਬੜਾ, ਹਾਂਜੀ ਹਾਂਜੀ, ਤੇ ਉਹ ਤਾਂ ਏਰੀਆ ਇਹੋ ਜਿਹਾ ਜਿੰਦਾ ਇੱਕ ਇੱਕ ਰਿਕਾਰਡ ਨੂੰ ਰੱਖਣਾ ਪਊਗਾ, ਇੰਚ ਨਾ ਇੱਕ ਇੱਕ ਨਹੀਂ, ਇੰਚ ਇਜ਼ ਰਿਕਾਰਡਡ ਐਂਡ ਦੈਟ ਇਜ਼ ਅਵੇਲੇਬਲ ਟੂ ਐਵਰੀਵਨ ਇਨ ਦੀ ਵਰਲਡ। ਫਿਰ ਅਕਾਲੀ ਦਲ ਦੇ ਬੁਲਾਰੇ ਇੱਥੇ ਕਮੈਂਟ ਕਿਉਂ ਕਰਦੇ ਪਏ ਆ? ਮੈਨੂੰ ਇਹ ਤਾਂ ਦੈਟ ਇਜ਼ ਵਾਟ ਹੀ ਨੋਜ਼ ਇਟ ਬੈਟਰ, ਪਰ ਮੇਰੀ ਪਰਸੈਪਸ਼ਨ, ਮੇਰੀ ਅੰਡਰਸਟੈਂਡਿੰਗ ਇਹ ਆ ਇੱਕ, ਇਹ ਸਾਰੀ ਪੋਲੀਟਿਕਸ ਖੇਡੀ ਜਾ ਰਹੀ ਹੈ ਕਰਤਾਰਪੁਰ ਲਾਂਘੇ ਦੇ ਉੱਤੇ, ਅਮਰਿੰਦਰ ਸਿੰਘ ਵੀ ਪੋਲੀਟਿਕਸ ਖੇਡ ਰਿਹਾ, ਔਰ ਦੂਸਰੇ ਪਾਸੇ ਜਿਹੜਾ ਮੋਦੀ ਪ੍ਰਾਈਮ ਮਿਨਿਸਟਰ ਮੋਦੀ ਆ ਉਹ ਵੀ ਬੜੀ ਘਟੀਆ ਕਿਸਮ ਦੀ ਪੋਲੀਟਿਕਸ ਖੇਡ ਰਿਹਾ। ਤੁਹਾਨੂੰ ਅੱਜ ਅਮਰਿੰਦਰ ਸਿੰਘ ਦੇ ਬਿਆਨਾਂ ਵਿੱਚ ਕੋਈ ਸੱਚਾਈ ਨਹੀਂ ਨਜ਼ਰ ਆ ਰਹੀ? ਮੈਨੂੰ ਕੋਈ ਸੱਚਾਈ, ਅਜੇ ਵੀ ਤੁਹਾਨੂੰ ਪੋਲੀਟੀਕਲ ਗੇਮ ਲੱਗਦੀ ਹੈ? ਮੈਨੂੰ ਸਾਰੀ ਪੋਲੀਟੀਕਲ ਗੇਮ ਆ, 4 ਮਹੀਨੇ ਤੋਂ ਬਾਅਦ ਟਰਨ ਅਰਾਊਂਡ ਹੋਇਆ। ਉਹ ਪਹਿਲਾਂ ਕੀ ਕਹਿੰਦੇ ਰਹੇ ਅਮਰਿੰਦਰ ਸਿੰਘ ਜੀ,
ਅੱਜ ਕੀ ਕਹਿ ਰਹੇ ਆ, ਪਹਿਲਾਂ ਉਸ ਤਰੀਕੇ ਨਾਲ ਕਿੰਨਾ ਪ੍ਰੇਜ਼ਫੁੱਲ ਆਫ ਪ੍ਰਾਈਮ ਮਿਨਿਸਟਰ, ਅਤੇ ਅੱਜ ਉਹਨੂੰ ਮੋਸਟ ਡਿਸੀਟਫੁੱਲ, ਮਤਲਬ ਕਿੱਡਾ ਮਤਲਬ ਘਣਾਉਣਾ ਲਫ਼ਜ਼ ਪ੍ਰਾਈਮ ਮਿਨਿਸਟਰ ਲਈ ਯੂਜ਼ ਕਰ ਰਿਹਾ ਚੀਫ ਮਿਨਿਸਟਰ ਪੰਜਾਬ ਦੇ, ਔਰ ਇਸੇ ਤਰੀਕੇ ਦੀ ਜਿਹੜਾ ਹੈ ਪ੍ਰਾਈਮ ਮਿਨਿਸਟਰ ਮੋਦੀ ਆ, ਉਹ ਵੀ ਉਸੇ ਕਿਸਮ ਦੀ ਮਤਲਬ ਪੋਲਿਟਿਕਸ ਖੇਡ ਰਿਹਾ, ਇੱਕ ਬਲੇਮ ਗੇਮ ਹੈ, ਨਥਿੰਗ ਮੋਰ ਨਥਿੰਗ ਲੈਸ, ਐਂਡ ਦੇ ਵਾਂਟ ਟੂ ਟਾਰਪੀਡੋ ਦਿਸ ਕੋਰੀਡੋਰ, ਬੋਥ ਆਫ ਦੈਮ ਦੇ ਆਰ ਔਨ ਦੀ ਸੇਮ ਪੇਜ ਇੱਥੇ ਬਹੁਤ ਵਾਰੀ ਡਿਬੇਟਸ ਹੋ ਚੁੱਕੀਆਂ ਇਹਨਾਂ 'ਚ। ਉਸ ਡਿਬੇਟਸ ਦੇ ਵਿੱਚ ਇਹ ਗੱਲ ਸਾਹਮਣੇ ਆਉਂਦੀ ਸੀ, ਕੈਪਟਨ ਅਮਰਿੰਦਰ ਸਿੰਘ ਜੋ ਮੋਦੀ ਸਾਹਿਬ ਦਾ ਟਰੈਕ ਹੈਗਾ ਉਸੇ 'ਤੇ ਚੱਲ ਰਿਹਾ ਹੈਗੀ ਆ। ਅੱਜ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਤੋਂ ਬਾਅਦ ਵੀ ਡਾਕਟਰ ਢਿੱਲੋ ਨਾ ਵਿਕਰਮਜੀਤ ਦੋਨਾਂ ਦੇ ਬਿਆਨ ਨਹੀਂ ਬਦਲ ਰਹੇ, ਉਹ ਕਹਿੰਦੇ ਅੱਜ ਵੀ ਉਹ ਸੇਮ ਪੇਜ 'ਤੇ ਖੜ੍ਹੇ ਆ। ਆਪਦੀ ਆਪਦੀ ਪਰਸੈਪਸ਼ਨ ਹੈ ਜੀ, ਆਪਦੀ ਆਪਦੀ ਅੰਡਰਸਟੈਂਡਿੰਗ ਹੈ ਕਿਸੇ ਦੇ ਬਿਆਨ ਦੀ, ਉਹਦੇ 'ਚੋਂ ਕੀ ਮਤਲਬ ਕੱਢਦੇ ਆ, ਨੋਬਡੀ ਕੈਨ ਚੇਂਜ ਦੈਟ। ਬਟ ਜਿਹੜਾ ਪਰਸਨਲੀ ਜਾਣਦਾ ਬੰਦਾ, ਔਰ ਜਿਸ ਢੰਗ ਨਾਲ ਉਹਨਾਂ ਨੇ ਪਹਿਲਾਂ ਕਿਹਾ ਸੀਗਾ ਕਿ ਇਹਦੇ 'ਚ ISI ਜਿਹੜੀ ਹੈ ਇਟ ਕੈਨ ਕੋਜ਼ ਪ੍ਰੋਬਲਮਸ, ਦੇਰ ਵਾਜ਼ ਨੋ ਅਨਟਰੁਥ ਇਨ ਦੈਟ, ਇਟ ਦੇ ਕੈਨ ਕੋਜ਼ ਪ੍ਰੋਬਲਮ, ਔਰ ਉਹਦੇ ਵਾਸਤੇ ਦੇ ਹੈਡ ਟੂ ਮੇਕ ਕੰਟਨਜੈਂਸੀਜ਼ ਫੋਰ ਦੈਟ, ਕਿ ਜੇ ਕੋਈ ਇਹੋ ਜਿਹੀ ਸ਼ਰਾਰਤ ਹੁੰਦੀ ਹੈ ਤਾਂ ਬਾਰਡਰ ਸਟੇਟ ਹੈ, ਮੈਂ ਜ਼ਿੰਮੇਵਾਰ ਹਾਂ CM, ਆਈ ਹੈਵ ਟੂ ਟੇਕ ਅ ਸਰਟਨ ਸਟੈਪਸ, ਆਈ ਹੈਵ ਟੂ ਬੀ ਮੋਰ ਕੇਅਰਫੁੱਲ। ਉਹਨਾਂ ਨੇ ਇਹ ਨਹੀਂ ਕਿਹਾ ਵੀ ਕੋਰੀਡੋਰ ਬੰਦ ਕਰ ਦਿਓ ਜਾਂ ਅਸੀਂ ਨਹੀਂ ਬਣਾਉਣਾ, ਉਹਨੇ ਕਿਹਾ ਵੀ ਜਸਟ ਹੈਵ ਟੂ ਬੀ ਮੋਰ ਕੇਅਰਫੁੱਲ, ਨੰਬਰ 1। ਨੰਬਰ 2, ਅੱਜ ਦਾ ਜਿਹੜਾ ਬਿਆਨ ਹੈ ਇਟ ਇਜ਼ ਸੋ ਈਜ਼ੀ ਕਿ ਜੀ ਪਹਿਲਾਂ ਉਲਟ ਬੋਲਦੇ ਰਹੇ ਆ, ਪਹਿਲਾਂ ਮੋਦੀ ਦੀ ਲਾਈਨ 'ਤੇ ਸੀਗੇ, ਵਾਈ ਸ਼ੁੱਡ ਹੀ ਫੋਲੋ ਮੋਦੀ ਲਾਈਨ, ਵਾਈ ਸ਼ੁੱਡ ਮੋਦੀ ਫੋਲੋ ਹਿਜ਼ ਲਾਈਨ, ਦੇ ਉਦੋਂ ਹੁਣ ਪਲਟਾ ਖਾ ਗਏ, ਉਹਦੇ 'ਚ ਵੀ ਬੇਈਮਾਨੀ ਹੈ। ਮਤਲਬ ਇਹ ਲੈ ਕੇ ਚੱਲਦੇ ਆ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਕੈਪਟਨ ਅਮਰਿੰਦਰ ਸਿੰਘ ਜਿਹੜੇ ਬਿਆਨ ਦਿੰਦੇ ਉਹ ਬਦਲਦੇ ਨਹੀਂ ਗੇ? ਨਹੀਂ, ਬਦਲੇ ਨਹੀਂ ਗੇ, ਬਦਲੇ ਨਹੀਂ ਗੇ, ਡਿਫਰੈਂਟ ਬਿਆਨ ਹੈ, ਬਦਲਿਆ ਨਹੀਂ ਹੈ। ਹੁਣ ਇਹ ਨਹੀਂ ਕਿਹਾ ਮੇਰਾ ਪਹਿਲਾ ਬਿਆਨ ਗਲਤ ਸੀ ਅਤੇ ਮੈਂ ਦੁਬਾਰਾ ਠੀਕ ਕਰ ਰਿਹਾ ਨੂੰ, ਬਦਲੇ ਨਹੀਂ ਗੇ, ਡਿਫਰੈਂਟ ਬਿਆਨ ਹੈ, ਡਿਫਰੈਂਟ ਸਰਕਮਸਟੈਂਸਿਸ 'ਚ ਬਿਆਨ ਹੈ ਕਿ ਕੋਰੀਡੋਰ ਖੋਲ੍ਹਣਾ, ਉਹ ਮੈਂ ਨਹੀਂ, ਮੈਂ ਇਸ ਗੱਲ ਬਦਲ ਗਿਆ, ਇਸ ਲਈ ਕੈਪਟਨ ਮੈਂ ਨਹੀਂ ਜੀ, ਨਹੀਂ ਮੈਂ ਇਸ ਗੱਲ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਹੈ ਕਿ ਹੀ ਇਜ਼ ਨੋਟ ਅ ਡਿਵਾਊਟ ਸਿੱਖ, ਇਜ਼ ਅ ਵੈਰੀ ਡਿਵਾਊਟ ਸਿੱਖ, ਡੈਫੀਨੇਸ਼ਨ ਸਿੱਖਜ਼ਮ ਦੀ ਇਹਨਾਂ ਦੀ ਆਪਦੀ ਹੈ, ਬਟ ਹੀ ਇਜ਼ ਅ ਵੈਰੀ ਡਿਵਾਊਟ ਸਿੱਖ, ਔਰ ਕੋਰੀਡੋਰ ਦੇ ਉੱਤੇ ਬਹੁਤ ਜ਼ਿਆਦਾ ਸੀਰੀਅਸ ਨੇ, ਐਂਡ ਦਿਸ ਕੋਰੀਡੋਰ ਨੇ ਕਿਹਾ ਸੀਗਾ ਸਿੱਖ ਹੋਣ ਦੇ ਨਾਤੇ ਮੇਰਾ ਤਾਂ ਮਨ ਕਰਦਾ, ਪਰ ਜੇ ਮੈਂ ਮੁੱਖ ਮੰਤਰੀ ਹਾਂ ਪੰਜਾਬ ਦਾ ਤਾਂ ਮੇਰਾ ਮਨ ਇਹ ਕਰਦਾ ਕਿ ਮੈਂ ਇਹਦੀ ਸਿਕਿਉਰਿਟੀ ਦਾ ਧਿਆਨ ਦੇਵਾਂ। ਹੁਣ ਸਵਾਲ ਇਹ ਹੈਗਾ, ਗਲਤ ਕੀ ਹੋਵੇ? ਨਹੀਂ ਨਹੀਂ, ਇੱਕ ਮਿੰਟ ਡਾਕਟਰ ਸਾਹਿਬ, ਸਵਾਲ ਤਾਂ ਸੁਣ ਲਓ ਪਹਿਲਾਂ ਪੂਰਾ। ਸਵਾਲ ਇਹ ਹੈਗਾ, ਉਹਨਾਂ ਨੇ ਇੰਟਰਨਲ ਸਿਕਿਉਰਿਟੀ ਦੇਖਣੀ ਹੈ, ਜੇ ਬਾਰਡਰ ਸਟੇਟ ਹੈ ਤਾਂ ਉਹ ਸੈਂਟਰ ਦੇਖੂਗਾ ਨਾ ਆਪਣੇ ਆਪ, ਤੇ ਸੈਂਟਰ ਹੁਣ ਦੇਖ ਰਿਹਾ ਅਜਰਾਲਾ ਕਹਿੰਦਾ ਪੈ ਰਿਹਾ, ਹੁਣ ਕਿਉਂ ਬਿਆਨ ਦਿੱਤਾ? ਕਿਉਂਕਿ ਸੈਂਟਰ ਨਹੀਂ ਦੇਖ ਰਿਹਾ, ਉਹ ਉਹਨਾਂ ਦੀ ਨੀਅਤ ਹੀ ਸਾਫ਼ ਨਹੀਂ, ਨਾ ਕੋਈ ਇੰਡੀਕੇਸ਼ਨ ਦੇ ਰਿਹਾ। ਸਿਕਿਉਰਿਟੀ ਬਾਰੇ ਬਿਆਨ ਥੋੜੀ ਦਿੱਤਾ ਉਹਨਾਂ ਨੇ, ਯਾਰ ਸਿਕਿਉਰਿਟੀ ਬਾਰੇ ਬਿਆਨ ਨਹੀਂ ਦਿੱਤਾ, ਆ ਤੁਹਾਡੇ ਕੋਲੇ ਆਜੂਗਾ ਮਹੀਨੇ ਨੂੰ ਵੀ ਰਿਵਰਸ ਸਿਕਿਉਰਿਟੀ ਇਸ਼ੂਜ਼, ਇਸ ਕਰਕੇ ਅਸੀਂ ਜਿਹੜੀਆਂ ਉਹ ਡਿਲੀਨੇਟ ਨਹੀਂ ਕੀਤਾ ਹਾਲੇ, ਸਾਡੇ ਡਿਫੈਂਸ ਵਾਲੇ ਸੋਚ ਰਹੇ ਆ। ਇਹ 2019 ਤੱਕ ਕੁਛ ਨਹੀਂ ਕਰਨਾ ਇਹਨਾਂ ਨੇ, ਸੈਂਟਰਲ ਗਵਰਨਮੈਂਟ ਨੇ, ਔਰ ਮੈਂ ਆਈ ਕੈਨ ਅਸ਼ੋਰ ਯੂ ਔਨ ਦਿਸ ਕਿ ਜੇ ਇਹਨਾਂ ਨੇ ਨਾ ਸ਼ੁਰੂ ਕੀਤਾ ਨਾ, ਜੇ ਪੰਜਾਬ ਗਵਰਨਮੈਂਟ ਵਿਲ ਸਟਾਰਟ ਡੂਇੰਗ ਸਮਥਿੰਗ ਅਬਾਊਟ ਇਟ, ਪਰ ਇਹਦੇ 'ਚ ਉਦੇਸ਼ਾ ਕੀ ਹੈ ਕਿ ਅਸੀਂ ਇਧਰੋਂ ਸ਼ੁਰੂ ਕਰ ਲੈ ਸਕਦੇ ਹਾਂ, ਤੁਸੀਂ ਫੈਸਲਾ ਲੈ ਸਕਦੇ ਹੋ? ਨਹੀਂ, ਫੈਸਲਾ ਨਹੀਂ, ਵੀ ਵਿਲ ਮੇਕ ਆਲ ਪ੍ਰੈਪਰੇਸ਼ਨਸ, ਵੀ ਵਿਲ ਨਾਟ ਸਟਾਰਟ ਮੇਕਿੰਗ ਰੋਡ। ਕੀ ਪ੍ਰੈਪਰੇਸ਼ਨ ਕਰੋਗੇ ਤੁਸੀਂ ਆਪਦੇ ਕੋਲੋਂ? ਅਸੀਂ ਫੰਡਸ ਇਕੱਠੇ ਕਰਾਂਗੇ, ਹੁਣੇ ਤੁਸੀਂ ਕਹਿ ਰਹੇ ਹੋ ਫੰਡਸ ਇਕੱਠੇ ਕਰਾਂਗੇ। ਅੱਛਾ, ਫੰਡਸ ਇਕੱਠੇ ਕਰਾਂਗੇ? ਹਾਂ। NRI ਭੇਜ ਰਹੇ ਆ? ਆਪ ਅਕਵਾਇਰ ਕਰਕੇ ਦੋਗੇ NRI? ਨਹੀਂ, ਦੇਖੋ ਜੀ, ਅਸੀਂ ਤਿਆਰੀ ਕਰਕੇ ਇਸ ਮੰਚ ਤੇ ਆ ਕੇ ਹਰ ਮੰਚ ਤੇ ਕਹਾਂਗੇ ਵੀ ਭਾਈ ਆ ਸਾਨੂੰ ਦੇ ਦਿਓ ਇਹ ਪਰਮਿਸ਼ਨ, ਅਸੀਂ ਮਹੀਨੇ 'ਚ ਖੜਾ ਕਰਾਂਗੇ। ਯਾਨੀ ਕਿ ਸਿਆਸੀ ਬਾਲ ਬਣਾ ਦਾਂਗੇ ਆਪਾਂ ਸਾਰੇ? ਸਿਆਸੀ ਬਾਲ ਤੁਸੀਂ ਬਣਾ ਰਹੇ ਹੋ, ਜਿਹੜੇ ਹਰ ਗੱਲ ਦੇ ਉੱਤੇ ਆ ਕੇ ਇੱਥੇ ਬਹਿਸ ਇਸ ਗੱਲ ਤੇ ਕਰਾਉਂਦੇ ਹੋ ਕਿ ਹਰ ਗੱਲ ਅਸੀਂ ਕਰਾ ਰਹੇ ਹਾਂ, ਅਸੀਂ ਕਰਾ ਰਹੇ ਹਾਂ, ਹਰ ਗੱਲ 'ਚ ਸ਼ੰਕਾ ਨਹੀਂ ਹੁੰਦੀ, ਕਦੇ ਕਿਸੇ ਨੂੰ ਸੱਚਾ ਵੀ ਮੰਨਣਾ ਪੈਂਦਾ। ਐਂਡ ਇਟ ਤੁਹਾਨੂੰ ਸੱਚਾ ਕੌਣ ਲੱਗਦਾ? ਕਰਤਾਰਪੁਰ ਲਈ ਬੇਈਮਾਨ ਕੌਣ ਹੈ, 595ਵੇਂ ਪ੍ਰਕਾਸ਼ਪੁਰ ਮੌਕੇ ਭਾਰਤ ਵਾਲੇ ਪਾਸੇ ਲਾਂਘਾ ਉਸਾਰਨ ਲਈ ਕੌਣ ਕਿੰਨਾ ਤਿਆਰ ਹੈਗਾ, ਇਸੇ ਸਵਾਲ ਤੇ ਅਸੀਂ ਬਹਿਸ ਕਰ ਰਹੇ ਹਾਂ। ਖਾਸ ਪੈਨਲ ਸਾਡਾ ਮੌਜੂਦ ਹੈਗਾ, ਕਾਂਗਰਸ ਦੇ ਬੁਲਾਰੇ ਡਾਕਟਰ ਗੁਰਪ੍ਰੀਤ ਸਿੰਘ ਸੰਧੂ ਨੇ ਇੱਕ ਦਾਅਵਾ ਕੀਤਾ ਹੈਗਾ ਕਿ ਕੈਪਟਨ ਸਾਹਿਬ ਯੂ ਟਰਨ ਨਹੀਂ ਲੈਂਦੇ ਹੈਗੇ, ਕਿ ਬਿਆਨ ਉਹਦੇ ਬਲਦੇ ਨਹੀਂ ਹੈਗੇ। ਕਿ ਇੱਕ ਬਿਆਨ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਪਹਿਲਾਂ ਸੁਣੋ, ਫਿਰ ਉਸ ਤੋਂ ਬਾਅਦ ਪੈਸ ਅੱਗੇ ਦੇਵਾਂਗੇ। ਸਰ, ਆਪਕੇ ਮੰਤਰੀ ਤੋਂ ਜਾ ਰਹੇ ਹੈ ਵਹਾਂ ਪੇ ਨਵਜੋਤ ਸਿੱਧੂ, ਆਪਕੋ ਉਸ ਪੇ ਕਿਆ ਕਹਿਣਾ? ਵੋ ਤੋ ਉਨਕੀ ਮਰਜ਼ੀ ਹੈ, ਮੈਂ ਨਹੀਂ ਕੁਛ ਕਹਿ ਸਕਤਾ। ਆਈ ਓਨਲੀ ਨੋ ਮਾਈ ਰਿਸਪੋਂਸਿਬਿਲਿਟੀ ਐਜ਼ ਚੀਫ ਮਿਨਿਸਟਰ, ਐਂਡ ਦੈਟ ਇਜ਼ ਟੂ, ਵਨ ਇਜ਼ ਐਜ਼ ਅ ਸਿੱਖ ਦੈਟ ਆਈ ਵਾਂਟ ਦਿਸ ਟੂ ਹੈਪਨ, ਦੈਟ ਇਜ਼ ਵਾਈ ਵੀ ਕੇਮ ਫੋਰ ਦਿਸ ਫੰਕਸ਼ਨ, ਐਂਡ ਆਈ ਐਮ ਹੈਪੀ ਦੈਟ ਇਟਸ ਆਲ ਸਟਾਰਟਡ। ਦੂਸਰੀ ਤਰਫ ਐਜ਼ ਅ ਚੀਫ ਮਿਨਿਸਟਰ ਇਟਸ ਮਾਈ ਜੋਬ ਟੂ ਮੇਨਟੇਨ ਲਾਅ ਐਂਡ ਆਰਡਰ ਐਂਡ ਟੂ ਸੀ ਦੈਟ ਆਲ ਇਜ਼ ਵੈਲ, ਐਂਡ ਦੈਟ ਇਜ਼ ਵਾਟ prevents me from going to Pakistan. One thing let me make clear, no minister can leave the state without asking the chief minister. Maine unko permission di thi to go to Pakistan. My differences are not on his going to Kartarpur or being going to Mr. the prime minister ki swearing in pe, mere hi to different thi, fauj ke bare mein thi ke fauj ke jo
जनरल साहब से आप बातचीत कर रहे हो और हमारे यहाँ फौजी मार रहे, रोज मर रहे हैं कश्मीर में। डॉक्टर संधू सीधा बयान बदलिया उन्होंने, कोई बयान नहीं बदले उन्होंने, क्या वो तो उनकी मर्जी है। 26 तारीख उन्होंने सिद्धू बारे बयान देता, वो तो उनकी मर्जी है, हुन तुसी बदल जाओगे। हैरानगी मेनू इस गल दी, तुसी बदल जाओगे। तुहाडी इंटरप्रिटेशन देखो, कैप्टन साहब की कह रहे हैं कि उधरों इनविटेशन आया, मेरी परमिशन बगैर वो जा नहीं सकता, मैं उन्हें परमिशन देती है कि ठीक है। डॉक्टर संधू दोबारा सुन लो, डॉक्टर संधू दोबारा सुन लो, गुमराह ना करो, दोबारा सुनो। एक बार पीसीआर टीम दोबारा सुनाओ बयान, ना दोबारा सुनो, ध्यान ना सुन के, दोबारा सुनाओ, दोबारा सुनो, एक लफ्ज सुनो, सुनो दोबारा सुनो। सर आपके मंत्री तो जा रहे हैं वहां पे नवजोत सिद्धू, आपको उस पे क्या कहना है? वो तो उनकी मर्जी है, मैं नहीं कुछ कह सकता। आई ओनली नो माई रिस्पॉन्सिबिलिटी एज चीफ मिनिस्टर एंड दैट इज टू, वन इज एज अ सिख दैट आई वॉन्ट दिस टू हैपन, दैट इज वाई वी केम फॉर दिस फंक्शन एंड आई एम हैप्पी दैट इट्स ऑल स्टार्टेड। दूसरी तरफ एज अ चीफ मिनिस्टर इट्स माई जॉब टू मेंटेन लॉ एंड ऑर्डर एंड टू सी दैट ऑल इज वेल एंड आई एंड दैट इज वॉट प्रिवेंट्स मी फ्रॉम गोइंग टू पाकिस्तान। वन थिंग लेट मी मेक क्लियर, नो मिनिस्टर कैन लीव द स्टेट विदाउट आस्किंग द चीफ मिनिस्टर। मैंने उनको परमिशन दी थी टू गो टू पाकिस्तान। माय डिफरेंसेस आर नॉट ऑन हिज गोइंग टू करतारपुर और बीइंग गोइंग टू मिस्टर द प्राइम मिनिस्टर की स्वेयरिंग इन पे, मेरे ही तो डिफरेंट थी, फौज की बारे में थी कि फौज के जो जनरल साहब से आप बातचीत कर रहे हो और हमारे यहाँ फौजी मार रहे, रोज मर रहे हैं कश्मीर में। डॉक्टर संधू 26 तारीख ने बयान देता, उन्होंने कहा वो तो उनकी मर्जी है, मैं नहीं कुछ कह सकता। हूँ कह रहे हैं एक चीज मैं क्लियर करना चाहना, मेरी परमिशन दे नाल हो गई। आई थिंक केपी ओदे विच मेन पॉइंट कैप्टन अमरिंदर ने क्या सीगा कि सिद्धू इज गोइंग ऑन अ पर्सनल विजिट। यस ही यूज्ड दोस वर्ड्स, पर्सनल विजिट। नहीं वो ठीक है, पर उन्होंने कहा ना उनकी मर्जी है, मैं कुछ नहीं कह सकता। एग्जैक्टली होनो कह रहे हैं अभी सीएम की मर्जी तो बिना कोई मंत्री जा नहीं सकता। कैप्टन अमरिंदर क्रेडिट क्लेम कर रहे ने, ही इज नाउ क्लेमिंग क्रेडिट के मेरे कहने ते ही सिद्धू गया सी, वो हुन करतारपुर जो सवाल पूछा जांदा है मेरी परमिशन तो बिना कोई नहीं जा सकता। यार दिस इज अ क्लास एक्ट इन डिस्टॉर्शन ऑफ एवरीथिंग बाय यू पीपल। द सिंपल गल ये है, तुहाडे सामने पिया जी, सानू को कह रहे हो तुसी, यू पीपल कर दे हो, तुसी सानू को कह रहे हो, तुहाडे सामने पिया बयान सारा कुछ सुनो। Listen carefully. डॉक्टर संधू सुनो ध्यान नाल, मैं बोल रहा हूं। हां बोलो बोलो। Listen carefully. Don't get agitated. हां बोलो बोलो। You have distorted this simple statement by the CM when Sidhu got an invitation. ठीक है, that was from a friend to a friend. But he was also ਸਾਨੂੰ ਉਹਦੇ ਤੇ ਇਤਰਾਜ਼ ਨਹੀਂ ਹੈਗਾ। ਕੈਪਟਨ ਸਾਹਿਬ ਇਹ ਗੱਲ ਕਹਿ ਰਹੇ ਆ, ਉਹਦੀ ਮਰਜ਼ੀ ਆ, ਮੈਂ ਕੁਝ ਨਹੀਂ ਕਹਿ ਸਕਦਾ। ਫਿਰ ਸੁਣੋ ਨਾ, ਇਹਨਾਂ ਸ਼ਬਦਾਂ ਨੂੰ ਜਵਾਬ ਦੇ, ਆਪ ਹੀ ਬੋਲੀ ਇਹਨਾਂ ਸ਼ਬਦਾਂ ਨੂੰ ਜਵਾਬ ਦੇ ਦੋ ਨਾ। ਫਿਰ ਡਾਕਟਰ ਸੰਧੂ ਜੇ ਸੁਣੇਗਾ ਤਾਂ ਜਵਾਬ ਆਊਗਾ। ਬੋਲੋ ਬੋਲੋ। ਸੋ ਸਿੱਧੂ ਚੋਜ਼ ਕੇ ਮੈਂ ਜਾਊਂਗਾ, ਕਪਿਲ ਦੇਵ ਨੇ ਕਹਤਾ ਮੈਂ ਨਹੀਂ ਜਾਂਦਾ, ਗਵਾਸਕਰ ਨੇ ਕਹਤਾ ਮੈਂ ਨਹੀਂ ਜਾਂਦਾ, ਸਿੱਧੂ ਕਹਿੰਦਾ ਮੈਂ ਜਾਊਂਗਾ, ਮੇਰਾ ਦੋਸਤ ਹੈ। ਨਾਓ ਹੀ ਐਜ਼ ਅ ਮਿਨਿਸਟਰ ਹੀ ਹੈ ਟੂ ਸੀਕ ਪਰਮਿਸ਼ਨ, ਸੋ ਹੀ ਸੌਟ ਪਰਮਿਸ਼ਨ ਐਂਡ ਦੀ ਕੈਪਟਨ ਅਮਰਿੰਦਰ ਗੇਵ ਹਿਮ ਪਰਮਿਸ਼ਨ। ਤੁਹਾਡਾ ਪੁਆਇੰਟ ਆ ਗਿਆ, ਅਮ੍ਰਿਤਸਰ ਹੀ ਗੇਵ ਹਿਮ ਪਰਮਿਸ਼ਨ। ਠੀਕ ਹੈ ਠੀਕ ਹੈ ਠੀਕ ਹੈ, ਤੁਹਾਡਾ ਪੁਆਇੰਟ ਆ ਗਿਆ, ਤੁਸੀਂ ਜੋ ਮਰਜ਼ੀ ਡਿਸਟਰਬ ਕਰੀ ਜਾਓ, ਅਸੀਂ ਡਿਸਟਰਬ ਕਰਦੇ ਪਏ ਹਾਂ। ਐਬਸੋਲੂਟਲੀ ਹਾਂ ਠੀਕ ਹੈ, ਤੁਹਾਡਾ ਪੁਆਇੰਟ ਆ ਗਿਆ। ਦੇਖੋ ਜੇ ਗੁਰਪ੍ਰੀਤ ਜੀ ਨੇ ਸਾਰੀਆਂ ਸਟੇਟਮੈਂਟਾਂ ਪੜ੍ਹੀਆਂ ਹੋਣ ਜਾਂ ਸੁਣੀਆਂ ਹੋਣ, ਉਹਨਾਂ ਨੇ ਇੱਥੇ ਤੱਕ ਵੀ ਕਿਹਾ ਸੀ ਕਿ ਮੈਂ ਸਿੱਧੂ ਨੂੰ ਰੋਕਿਆ ਸੀ ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਨੂੰ ਸਿੱਧੂ ਸਾਹਿਬ ਨੇ ਕਿਹਾ ਕਿ ਆਈ ਵਿਲ ਕਮ ਟੂ ਯੂ, ਪਰ ਉਹ ਮੇਰੇ ਕੋਲ ਆਏ ਨਹੀਂ। ਔਰ ਉਹ ਮੇਰੇ ਕੋਲ ਆਏ ਨਹੀਂ, ਇਸ ਕਰਕੇ ਮੈਂ ਕੁਛ ਨਹੀਂ ਉਹਦੇ ਬਾਰੇ ਕਹਿ ਸਕਦਾ। ਅਗਲੀ ਸਟੇਟਮੈਂਟ ਉਹਨਾਂ ਦੀ ਇਹ ਵੀ ਸੀ ਕਿ ਮੈਂ ਸਿੱਧੂ ਨੂੰ ਬਹੁਤ ਵਾਰ ਕਿਹਾ ਕਿ ਤੂੰ ਘੱਟ ਬੋਲਿਆ ਕਰ, ਉਹ ਬੋਲਣ ਲੱਗਿਆ ਪਤਾ ਨਹੀਂ ਕੀ ਕੁਛ ਬੋਲ ਜਾਂਦਾ, ਬਹੁਤ ਸਾਰੀਆਂ ਗੱਲਾਂ ਕਹੀਆਂ ਸੀ। ਹੁਣ ਗੁਰਪ੍ਰੀਤ ਜੀ ਜਿਵੇਂ ਮਰਜ਼ੀ ਇੰਟਰਪ੍ਰੈਟ ਕਰੀ ਜਾਣ, ਸੋ ਮੈਂ ਆਪਾਂ ਗੱਲ ਸਾਨੂੰ ਕਹੀ ਜਾਂਦੇ ਆ, ਉਹ ਤਾਂ ਸਾਨੂੰ ਕਹੀ ਜਾਂਦੇ ਆ, ਬਿਲਕੁਲ ਬਿਲਕੁਲ ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ। ਡਾਕਟਰ ਸੰਧੂ ਸਾਹਿਬ ਇਹਨਾਂ ਜੋ ਆਈ ਸਾਰੇ ਜੇ ਸਾਹਮਣੇ ਰੱਖ ਕੇ ਡਿਬੇਟ ਕਰਦੇ ਪਏ ਕਰ ਰਹੇ ਆ, ਜੇ ਤੁਹਾਨੂੰ ਇਹਨਾਂ ਤੇ ਇਤਰਾਜ਼ ਹੈਗਾ ਤੇ ਫਿਰ ਮੈਨੂੰ ਕੋਈ ਸਮਝ ਨਹੀਂ ਆ ਰਹੀ ਤੁਹਾਡੀ ਕਿਸ ਚੀਜ਼ ਤੇ ਇਤਰਾਜ਼ ਹੈ। ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਮੈਂ ਕਹਿਣਾ ਇਹ ਚਾਹੁੰਦਾ ਕਿ ਸੀਐਮ ਦੇ ਹੀ ਹੈਜ਼ ਟੂ ਬਿਹੇਵ ਐਜ਼ ਅ ਡਿਊਅਲ ਪਰਸਨੈਲਿਟੀ। ਇੱਕ ਪਾਸੇ ਉਹ ਸਿੱਖ ਹੈ, ਉਹ ਚਾਹੁੰਦਾ ਕੋਰੀਡੋਰ ਖੁੱਲੇ, ਬਤੌਰ ਸਿੱਖ ਬਿਆਨ ਦਿੰਦਾ। ਮੈਂ ਇੱਥੇ ਆ ਕੇ ਤੁਹਾਡੇ 20 ਵਾਰੀ ਬੋਲਦਾ ਕਿ ਜਿਹੜਾ ਇਸ਼ੂ ਹੈ ਸਿੱਖਜ਼ਮ ਤੇ ਇਸ਼ੂ ਹੈ, ਇਸ ਤੇ ਕੰਪਰੋਮਾਈਜ਼ ਨਹੀਂ ਹੋ ਸਕਦਾ, ਦਿਸ ਇਜ਼ ਅਬਾਊਟ ਪਾਰਟੀ ਲਾਈਨਸ, ਤੇ ਉਹਦਾ ਮੇਰਾ ਕਿਰਦਾਰ ਬਦਲ ਜਾਂਦਾ ਜਾਂ ਮੇਰਾ ਕਰੈਕਟਰ ਚੇਂਜ ਹੋ ਜਾਊਗਾ। ਚਲੋ ਠੀਕ ਹੈ ਡਾਕਟਰ ਸੰਧੂ, ਡਾਕਟਰ ਸੰਧੂ ਠੀਕ ਹੈ, ਡਾਕਟਰ ਲੈ ਲਓ। ਔਰ ਉਹ ਵਿਜ਼ੀਬਲ ਹੈ, ਉਹਦੇ 'ਚ ਕੋਈ ਐਂਬੀਗੁਇਟੀ ਹੈ ਨਹੀਂ। ਸਵਾਲ ਇਸ ਗੱਲ ਦਾ
ਦੇਖੋ ਮੈਂ ਮਤਲਬ ਹੀ ਦੱਸ ਰਿਹਾ ਜੋ ਨਵਜੋਤ ਅਨਬਾਇਸਡ ਐਬਸੋਲੂਟਲੀ ਟਰੂਥਫੁਲ ਐਸ ਮਚ ਐਸ ਆਈ ਕੈਨ ਅੰਡਰਸਟੈਂਡ ਆਈ ਨੋ ਪਲੀਜ਼ ਗੋ ਅਹੈਡ ਆਈ ਵਿਲ ਐਕਸੈਪਟ ਇਟ ਦੇਖੋ ਨਵਜੋਤ ਸਿੰਘ ਸਿੱਧੂ ਦੀ ਐਕਸਟ੍ਰੀਮ ਪਾਪੂਲੈਰਿਟੀ ਹੋ ਗਈ ਆਫਟਰ ਵਿਜ਼ਿਟਿੰਗ ਪਾਕਿਸਤਾਨ ਔਨ ਦੀ ਕੋਰੀਡੋਰ ਇਸ਼ੂ ਨੋਬਡੀ ਕੈਨ ਡਿਨਾਈ ਦੈਟ ਨੋਬਡੀ ਕੈਨ ਡਿਨਾਈ ਯੂ ਐਕਸੈਪਟ ਦੈਟ ਐਂਡ ਦਿਸ ਵਾਸ ਨਾਟ ਐਕਸੈਪਟੇਬਲ ਟੂ ਚੀਫ ਮਿਨਿਸਟਰ ਅਮਰਿੰਦਰ ਸਿੰਘ ਔਰ ਖਾਸ ਤੌਰ ਦੇ ਉੱਤੇ ਜਿਹੜਾ ਸਿੱਖ ਜਗਤ ਆ ਇਨਸਾਈਡ ਇੰਡੀਆ ਆਊਟਸਾਈਡ ਇੰਡੀਆ ਆਲ ਅਪਲੋਡਿਡ ਨਵਜੋਤ ਸਿੰਘ ਸਿੱਧੂ ਐਂਡ ਦੇ ਵਰ ਕ੍ਰਿਟੀਕਲ ਆਫ ਦੀ ਐਟੀਚਿਊਡ ਅਡੋਪਟਡ ਬਾਈ ਅਮਰਿੰਦਰ ਸਿੰਘ ਮੈਂ ਅਮਰਿੰਦਰ ਸਿੰਘ ਦੇ ਦਿਮਾਗ ਨੂੰ ਨੀ ਪੜਿਆ ਅਮਰਿੰਦਰ ਸਿੰਘ ਦੀਆਂ ਕਈਆਂ ਹੋਈਆਂ ਗੱਲਾਂ ਨੂੰ ਮੈਂ ਕੋਟ ਕਰ ਰਿਹਾ ਜਿਸ ਤਰੀਕੇ ਦਾ ਐਟੀਚਿਊਡ ਉਹਨਾਂ ਨੇ ਅਡੋਪਸ਼ਨ ਨੋਟ ਪਰਸੈਪਸ਼ਨ ਦੀਜ਼ ਆਰ ਫਰੋਮ ਹਿਸ ਵਰਡਸ ਵਿੱਚ came exactly. out of his mouth, out of his tongue. Toh usne clearly is cheez nu torpedo karan di koshish kiti. This is a message which has gone worldwide in the Sikh community. And he lowered himself in the estimation of the Sikhs all over the world. Us cheez nu kyunki elections sir te aa gayi hain. Sikhs have a massive vote bank in Punjab. Toh us cheez nu mera apna khayal hai reverse karan di Amrinder Singh koshish kar rahe hain. ਤੋ ਇਹ ਜਿਹੜੀ ਚੀਜ਼ ਹੈ ਇਹ ਵਿਜ਼ੀਬਲ ਆ ਇਹ ਇਹ ਮੈਸੇਜ ਇਜ਼ ਗੋਨ ਕ੍ਰਿਸਟਲ ਕਲੀਅਰ ਆਲ ਓਵਰ ਦੀ ਵਰਲਡ ਤੋ ਇਹ ਸਾਰੀ ਚੀਜ਼ ਨੂੰ ਧੋਣ ਦੀ ਕੋਸ਼ਿਸ਼ ਕਰ ਰਿਹਾ ਅਮਰਿੰਦਰ ਸਿੰਘ ਇਸ ਤੋਂ ਵੱਧ ਕੋਈ ਚੀਜ਼ ਨਹੀਂ ਔਰ ਸਾਰੇ ਸਿੱਖਾਂ ਨੂੰ ਇਹ ਵੀ ਪਤਾ ਕਿ ਜਿਹੜਾ ਪ੍ਰਾਈਮ ਮਿਨਿਸਟਰ ਮੋਦੀ ਆ ਉਹਦਾ ਵੀ ਕੀ ਐਟੀਚਿਊਡ ਆ ਇਹਨਾਂ ਦਾ ਵੀ ਐਟੀਚਿਊਡ ਪਤਾ ਹੈਗਾ ਸਾਰਾ ਕੁਝ ਕੀ ਹੈ ਐਵਰੀਥਿੰਗ ਇਜ਼ ਨੋਨ ਤੁਹਾਡਾ ਪੁਆਇੰਟ ਆ ਗਿਆ ਵਿਕਰਮਜੀਤ ਡੈਮੇ ਕੰਟਰੋਲ ਕਰਨ ਦੀ ਕੋਸ਼ਿਸ਼ ਹੈ ਜਾਂ ਤੁਸੀਂ ਆਪਦੇ ਉਸ ਸਟੈਂਡ ਤੇ ਖੜੇ ਹੋ ਕਿ ਉਹ ਇਹ ਬਿਆਨ ਉਸ ਤਰੀਕੇ ਨਾਲ ਨਹੀਂ ਹੈਗੇ ਜਿਸ ਤਰੀਕੇ ਨਾਲ ਦੇਖ ਰਹੇ ਆਈ ਥਿੰਕ ਡੈਮੇਜ ਕੰਟਰੋਲ ਇਜ਼ ਸਰਟਨਲੀ ਦੇਅਰ ਬਟ ਵੀ ਮਸਟ ਅੰਡਰਸਟੈਂਡ ਦਿਸ ਸੋ ਕਾਲਡ ਦਿਸ ਕੰਟਰਡਿਕਟਰੀ ਸਟੈਂਡ ਅਗਰ ਅਸੀਂ ਇਹ ਵੀ ਨਾ ਕਹੀਏ ਕਿ ਕੈਪਟਨ ਅਮਰਿੰਦਰ ਜੀ ਨੇ ਆਪਣਾ ਸਟੈਂਡ ਬਦਲਿਆ ਅਸੀਂ ਇਹਨੂੰ ਸੱਚਾਈ ਨਾਲ ਦੇਖੀਏ ਕੀ ਹੈ ਕਿ ਕਰਤਾਰਪੁਰ ਕੋਰੀਡੋਰ ਵਿੱਚ ਇੱਕ ਟੈਰਰਿਸਟ ਥ੍ਰੈਟ ਹੈ ਯੈਸ ਦੇਰ ਇਜ਼ ਅ ਪੋਸੀਬਿਲਿਟੀ ਇਟ ਇਜ਼ ਅ ਫੈਕਟ ਦੈਟ ਪਾਕਿਸਤਾਨ ਇਜ਼ ਯੂਜ਼ਿੰਗ ਕਰਤਾਰਪੁਰ ਐਜ਼ ਅ ਜੀਓਪੋਲੀਟੀਕਲ ਪੋਨ ਫਾਰ ਇਟਸ ਇਟਸ ਐਂਡ ਗੇਮ ਕਿੱਥੇ ਨਹੀਂ ਹੈ ਥ੍ਰੈਟ ਕਿੱਥੇ ਨਹੀਂ ਹੈ ਵਿਕਰਮ ਜੀ ਕਿੱਥੇ ਨਹੀਂ ਹੈ ਥ੍ਰੈਟ ਮੇਰੀ ਗੱਲ ਸੁਣੋ ਹਾਂ ਜੇ ਅਸੀਂ ਪਾਕਿਸਤਾਨ ਦਾ ਜ਼ਿਕਰ ਕਰਦੇ ਹਾਂ ਜੇ ਪਾਕਿਸਤਾਨ ਬਾਰੇ ਨਾ ਕੋਈ ਬੋਲਦੇ ਆ ਤਾਂ ਥ੍ਰੈਟ ਹਰ ਕਿਤੇ ਆ ਫਿਰ ਪਿਆ ਦੇਖੋ ਮੈਂ ਉਹੀ ਗੱਲ ਤੇ ਆ ਰਿਹਾ ਹਾਂ ਸੋ ਦੈਟ ਇਜ਼ ਅ ਨੈਗੇਟਿਵ ਸਾਈਡ ਆਫ ਕਰਤਾਰਪੁਰ ਠੀਕ ਹੈ ਔਨ ਦ ਪੋਜ਼ਿਟਿਵ ਸਾਈਡ ਇਜ਼ ਦੈਟ ਇਟ ਇਜ਼ ਅ ਓਵਰਵੈਲਮਿੰਗ ਰਿਕੁਆਇਰਮੈਂਟ ਇਟ ਇਜ਼ ਅ ਹਿਊਜ ਕਲਚਰਲ ਇਸ਼ੂ ਇਟ ਇਜ਼ ਅ ਹਿਊਜ ਰਿਲੀਜੀਅਸ ਇਸ਼ੂ ਇਟ ਹੈਜ਼ ਅ ਮੈਨੀ ਪੋਜ਼ਿਟਿਵ ਐਸਪੈਕਟ ਫਰ ਇਟ ਐਜ਼ ਮੋਦੀ ਜੀ ਹੈ ਸੈਡ ਇਟ ਲਾਈਕ ਬਰਲਿਨ ਵਾਲ ਗਿਰ ਗਈ ਇਟ ਕੈਨ ਬੀ ਅ ਬ੍ਰਿਜ ਆਫ ਪੀਸ ਕੈਪਟਨ ਅਮਰਿੰਦਰ ਜੀ ਨੇ ਵੀ ਇੱਕ ਟਾਈਮ ਸੋ ਨਾਓ ਕਮਸ ਦ ਪੋਲੀਟਿਕਸ ਇਨ ਇਟ ਕਿ ਮੈਂ ਇਹ ਕਹਿ ਰਿਹਾ ਕਿ ਕੈਪਟਨ ਅਮਰਿੰਦਰ ਜੀ ਨੇ ਆਪਣੀ ਜਿਹੜੀ ਪੋਲੀਟੀਕਲ ਗੇਮ ਖੇਡੀ ਹੈ ਆਊਟ ਆਫ ਜੈਲਸੀ ਔਰ ਵਟ ਐਵਰ ਉਹਨਾਂ ਵਿੱਚ ਉਹਨਾਂ ਨੇ ਨੈਗੇਟਿਵ ਇਸ਼ੂ 'ਤੇ ਜ਼ਿਆਦਾ ਫੋਕਸ ਕੀਤਾ ਔਰ ਇੱਕ ਪਰਸੈਪਸ਼ਨ ਬਿਲਡ ਕਰਤੀ ਕਿ ਕਰਤਾਰਪੁਰ ਆਏਗਾ ਅਤੇ ਆਈ ਐੱਸ ਆਈ ਕੁਮਾਰ ਬਾਜਵਾ ਯੂ ਨੋ ਟੈਰਰਿਜ਼ਮ ਖਾਲਿਸਤਾਨ ਸੋ ਹੀ ਫੋਕਸਡ ਔਨ ਦ ਨੈਗੇਟਿਵ ਸਾਈਡ ਹੀ ਡਿਡ ਨੋਟ ਫੋਕਸ ਔਨ ਦ ਪੋਜ਼ਿਟਿਵ ਸਾਈਡ ਕਿ ਇਫ ਕਰਤਾਰਪੁਰ ਇਜ਼ ਸਕਸੈਸਫੁਲ ਦੈਨ ਵਾਟ ਦੈਨ ਵਾਟ ਇਜ਼ ਕੈਪਟਨ ਅਮਰਿੰਦਰ ਸਿੰਘ ਗੋਇੰਗ ਟੂ ਡੂ ਓਕੇ ਸੋ ਬਾਈ ਫੋਕਸਿੰਗ ਔਨ ਦੀ ਨੈਗੇਟਿਵ ਸਾਈਡ ਅ ਮਾਸ ਪਰਸੈਪਸ਼ਨ ਵਾਸ ਬਿਲਟ ਅਪ ਵਿਚ ਸੂਟਡ ਦ ਡੀਸਟੈਬਲਾਈਜ਼ਿੰਗ ਫੋਰਸਿਸ ਇਨ ਇੰਡੀਆ ਐਂਡ ਪਾਕਿਸਤਾਨ ਹੂ ਵਰ ਅਗੇਂਸਟ ਦ ਕਰਤਾਰਪੁਰ ਕੋਰੀਡੋਰ ਜੇ ਤੁਸੀਂ ਇਹ ਮੰਨ ਕੇ ਚੱਲਦੇ ਹੋ ਵਿਕਰਮ ਜੀ ਵਿਕਰਮ ਜੀ ਤੁਸੀਂ ਇਹ ਮੰਨ ਕੇ ਚੱਲਦੇ ਹੋ ਕਿ ਕੈਪਟਨ ਅਮਰਿੰਦਰ ਸਿੰਘ ਨੇ ਆਪਦੇ ਉਹਨਾਂ ਬਿਆਨਾਂ ਦੇ ਵਿੱਚ ਕੁਝ ਚੀਜ਼ਾਂ ਬਦਲ ਕੇ ਬੋਲੀਆਂ ਹੈਗੀਆਂ ਔਰ ਅੱਜ ਅੱਜ ਦੇਖੋ ਅੱਜ ਅਮਰਿੰਦਰ ਸਿੰਘ ਦੇ ਬਿਆਨ ਵਿੱਚ ਪਾਕਿਸਤਾਨੀ ਆਰਮੀ ਦਾ ਇੱਕ ਬੜਾ ਫਲੀਟਿੰਗ ਜਿਹਾ ਜ਼ਿਕਰ ਹੈ ਹਲਕਾ ਜਿਹਾ ਜ਼ਿਕਰ ਕਰਕੇ ਉੱਥੇ ਚੁੱਪ ਹੋ ਗਏ ਨੇ ਨਹੀਂ ਤਾਂ ISI ਗੇਮ ਪਲਾਨ ਕੁਮਾਰ ਬਾਜਵਾ ਨੇ ਜੀ ਸਿੱਧੂ ਨੂੰ ਪਹਿਲਾਂ ਗੱਲ ਕੀਤੀ ਇਮਰਾਨ ਨੇ ਬਾਅਦ 'ਚ ਗੱਲ ਕੀਤੀ ਉਹਨਾਂ ਦੀ ਸਾਰੀ ਸਟੇਟਮੈਂਟ ਅੱਜ ਉਹ ਬਿਲਕੁਲ ਸ਼ਿਫਟ ਹੋ ਕੇ ਆਰਮੀ ਦੀ ਜ਼ਿਕਰ ਕਰਕੇ ਤੁਸੀਂ ਤੁਸੀਂ ਇਹ ਮੰਨਦੇ ਹੋ ਕਿ ਬਿਆਨਾਂ 'ਚ ਬਦਲਾਅ ਹੋਇਆ ਮੈਂ ਇਹ ਕਹਿ ਰਿਹਾ ਕਿ ਦ ਸ਼ਿਫਟ ਇਨ ਐਮਫੈਸਿਸ ਸ਼ਿਫਟਿੰਗ ਸ਼ਿਫਟ ਇਨ ਐਮਫੈਸਿਸ ਫਰੋਮ ਨੈਗੇਟਿਵ ਟੂ ਪੋਜ਼ਿਟਿਵ ਫਿਰ ਗੱਲ ਸੁਣੋ ਜੇ ਤੁਸੀਂ ਇਹ ਗੱਲ ਕਹਿ ਰਹੇ ਹੋ ਜੇ ਪਰਸੈਪਸ਼ਨ ਦੀ ਗੱਲ ਆ ਰਹੀ ਹੈ ਇੱਥੇ ਪਰਸੈਪਸ਼ਨ ਦੇ ਵਿੱਚ ਸਾਰਾ ਕੁਝ ਹੋ ਰਿਹਾ ਹੁਣ ਕੈਪਟਨ ਅਮਰਿੰਦਰ ਸਿੰਘ ਬਾਰੇ ਪਰਸੈਪਸ਼ਨ ਬਦਲ ਜਾਵੇਗੀ ਜਾਂ ਕਰਤਾਰਪੁਰ ਲਾਂਘੇ ਬਾਰੇ ਜਿਹੜੀ ਸੋਚ ਕੈਪਟਨ ਅਮਰਿੰਦਰ ਸਿੰਘ ਦੀ ਸੀ ਜਾਂ ISI ਬਾਰੇ ਜਿਹੜੀ ਸੋਚ ਹੈਗੀ ਸੀ ਉਸ ਦੀ ਪਰਸੈਪਸ਼ਨ ਬਦਲ ਜਾਵੇਗੀ ਬਦਲੂਗਾ ਕੀ ਮੇਰਾ ਸਵਾਲ ਬੜਾ ਸਿੰਪਲ ਕੈਪਟਨ ਅਮਰਿੰਦਰ ਜੀ ਦੀ ਜਿਹੜੀ 4-5 ਮਹੀਨੇ ਤੋਂ ਸਟੇਟਮੈਂਟਸ ਕਰਤਾਰਪੁਰ ਆ ਰਹੀ ਹੈ ਅੱਜ ਉਹ ਦੁਨੀਆ ਮਰਜ਼ੀਆਂ ਸਟੇਟਮੈਂਟਸ ਕਰ ਲੈਣ ਮੈਨੂੰ ਨਹੀਂ ਲੱਗਦਾ ਇਟ ਵਿਲ ਵਾਸ਼ ਐਨੀ ਵਾਟਰ ਆਫ ਹਿਸ ਪਰਸੈਪਸ਼ਨ ਫਿਰ ਕਿੰਦੇ ਬਾਰੇ ਬਦਲੂਗੀ ਪਰਸੈਪਸ਼ਨ ਤਾਂ ਆਈ ਥਿੰਕ ਪਰਸੈਪਸ਼ਨ ਤਾਂ ਇਹ ਸਿੱਧੂ ਬਾਰੇ ਬਦਲ ਜੂਗੀ ਪਰ ਸਿੱਧੂਸ ਪੋਜੀਸ਼ਨ ਇਜ਼ ਸਟਰੋਂਗ ਔਨ ਕਰਤਾਰਪੁਰ ਨੋਬਡੀ ਕੈਨ ਡਾਊਟ ਇਟ ਠੀਕ ਹੈ ਨਾ ਬਟ ਆਈ ਥਿੰਕ ਵੀ ਆਰ ਕਮਿੰਗ ਰਨਿੰਗ ਅਵੇ ਫਰੋਮ ਦ ਮੇਨ ਇਸ਼ੂ ਇਜ਼
कि दी करतारपुर कॉरिडोर फ्रॉम द इंडियन साइड हैज टू बी प्राइमरली ऑन द इनिशिएटिव ऑफ द गवर्नमेंट ऑफ इंडिया. फॉर एग्जाम्पल पाकिस्तान की जी ड्राफ्ट अग्रीमेंट है उसके विच उन्होंने कहा ओनली 500 पिलग्रम्स अ डे ओनली फ्रॉम 8 to 5 इन द मॉर्निंग दैन पिलग्रम्स विल नीड एन इंडियन पासपोर्ट. तीनों गल्लां ते एसजीपीसी दे चीफ गोबिंद सिंह लोंगोवाल ने ऑब्जेक्शन क्रिएट किया. Now, who will negotiate on these points with Pakistan? It is government of India. Center नहीं करना. बिल्कुल. फिर पाकिस्तान ने कहा कि ऐसी कॉरिडोर नू एक लूप बनावांगे. यू इथों जाएंगे इथों वापस आएंगे. Now, उदा अलाइनमेंट जिहड़ी है इंडियन साइड तो वो कौन नेगोशिएट करेगा? ठीक है. एक एक छोटा होर ब्रेक. गवर्नमेंट ऑफ इंडिया. ब्रेक तो बाद असी आखिरी हिस्से विच होवांगे. सवाल ये पूछा जाएगा करतारपुर लई केंद्र दी गोलक बंद क्यों है? ब्रेक तो वापस आ रहे हैं. सवाल वड्डा इको पूछ रहे हैं. 550वें प्रकाशपुर मौके भारत वाले पास लांघा उसारण लई कौन किन्ना तैयार हैगा? अमर धारनी साहब कुछ कहना चाह रहे तुसी पहला उंगल खड़ी कर रहे सी. बिल्कुल हाँ जी. उंगल किन्ते खड़ी कर रहे हो? केंद्र सरकार ते या कैप्टन अमरिंदर सिंह ते? मैं थोड़े सामने मेरे जवाब दे विच आ जूगा कि किहदे ते. बोलो बोलो. देखो जिहड़ी आपां गल कर रहे सी ना कैप्टन साहब दे बयानां दी, कैप्टन साहब दे बयानां दे विच देखो मैं किसी हद तक यह समझदा कि कैप्टन साहब दे ओह जिहड़े बयान सी ओह सही सी, गलत नहीं सी. जो वह कह रहे थे अपनी सोच समझ के मुताबिक कह रहे थे. देखो मैं आज एक मिनट सुनो तो पहले तुसी कह रहे थे हुन तुसी बदल गए. मेरी सुनता ला. अच्छा मैं एक आज चैनल ते देख रहा सी, उस चैनल ते इन्हां दी 2005 दी जिहड़ी विजिट सी अपने कैप्टन अमरिंदर सिंह इंडो पाक गेम्स दी गल कर रहे हो तुसी 2005 दी? ठीक है. हां जदों कैप्टन साहब गए आ उस टाइम भी इस तरह दा ही एक सारा जिहड़ा हैगा एटमोसफीयर बणिया वा सी, जिस तरह का अज सिद्धू साहब की फेवर दे विच बने हुआ. उस दे तजर्बे तो जिहड़ा हैगा इन्होंने कैप्टन साहब ने अपनी गल जरूर कही, पर अज जिहड़ी कैप्टन साहब का बयान हैगा जिहड़ा तुसी चेंज होने वाली गल कर रहे हैं, ये मैं बिक्रम जी की गल नूं बड़ा करदा कि कित्थे तो टीका लग्या क्यों ये होया. तुसी एक चीज़ देखोगे कि उन्होंने होर कोई गल नहीं की, उन्होंने एको गल की कि कैप्टन ने सेंटर ने सानू पैसे नहीं दते लैंड अक्वायर करने वास्ते. मैं सिंपल एक गल करदा कि लैंड अक्वायर करने वास्ते पैसे जिहड़े हैगे आ बाद दे विच जिहड़े लैंड होल्डर्स हैगे आ उन्हां नूं देणे हैगे आ, उस तों पहला जिहड़ा बाकी दा प्रोसैस हैगा उहदे बारे कैप्टन साहब ने कोई गल नहीं कीती हैगी. और इन्हां ने गुरप्रीत जी ने भी गल कीती, इन्हां ने भी गल कीती कि असीं जी पैसे इकट्ठे कर लांगे असीं आप ही बना देंगे. कॉन्स्टिट्यूशन नूं या लॉ नूं कदे छिक्के पर नहीं टंगिया जांदा. उह सारी दी सारी लैंड इस तरह दी लैंड हैगी आ जिहदे ते तुसीं इक किला नहीं गड्ढ सकदे. पाकिस्तान लई हैगा जिहड़ा पाकिस्तान 4.5 किलोमीटर इन्नी छेती बनाउण दी कोशिश दे विच लग्गिया हुआ हैगा वी छेती तुहानूं दर्शन दे दईए असीं, साडी इंडिया दे विचों तां बहुत घट रास्ता बणना हैगा. सो मैं दोबारा कोई गल नहीं लेट बन चुका कोई गल नहीं नहीं मैं नहीं नहीं अपने कन्नी ते इहदा बहुत घट रास्ता हैगा जिहड़ा बणना हैगा, उह 4.5 महीने जां 4 महीने तों वध दा कम नहीं हैगा. और ओदे लई पर फॉर्मेलिटीज तो बिना कॉन्स्टिट्यूशन तो बिना लॉ तो बिना जो फॉर्मेलिटी करने किन्ने पूरियां धारनी साहब तुसी एक गल कहने ओदू बाद पिछे हट जांदे हो तुसी उस गल तो. मेरी गल सुनो एक बार तुसी कह रहे हो कि इन्हां ने सर्व करके देना हुण तुसी कह रहे हो एक किला भी नहीं कट सकदे. मैं दसदा ना ढिल्लो साहब ने तुसी उलझो क्यों महसूस हो रहे हो मैनूं गलता सुनो यार. हां ढिल्लो साहब ने गल कीती है कि एक एक इंच जिहड़ी जगह हैगी आ किसे पटवारी दी लोड़ नहीं किसे दी. ਉਹ ਕਿਸੇ ਨੂੰ ਪੈਸੇ ਤਾਂ ਦੇਣੇ ਆ, ਕਿਹਦੀ ਜ਼ਮੀਨ ਆਉਂਦੀ ਆ, ਕਿਹਦਾ ਆਉਂਦਾ, ਸਭ ਹੋ ਜਾਊਗਾ ਇਹ ਆਨਲਾਈਨ ਹੈ. ਫਿਰ ਉਹੀ ਗੱਲ ਕਰਦੇ ਆ ਨਾ, 2 ਮਿੰਟ ਚ ਹੋ ਜਾਊਗਾ. ਦੋ ਕੌਣ? ਸੈਂਟਰਲ ਗਵਰਨਮੈਂਟ. ਠੀਕ ਸੈਂਟਰਲ ਗਵਰਨਮੈਂਟ. ਠੀਕ ਹੈ ਸਟੇਟ ਗਵਰਨਮੈਂਟ. ਨਹੀਂ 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 ਚਲੋ ਠੀਕ ਹੈ ਧਾਰਨੀ ਸਾਹਿਬ ਤੁਸੀਂ ਬਹੁਤ ਲੰਬਾ ਲੈਕਚਰ ਦਿੱਤਾ. ਬਹੁਤ ਲੰਬਾ ਲੈਕਚਰ ਦਿੱਤਾ ਤੁਸੀਂ. ਨਹੀਂ ਬਹੁਤ ਲੰਬਾ ਲੈਕਚਰ ਹੈ, ਤੁਸੀਂ ਉਹੀ ਗੱਲ ਰਿਪੀਟ ਕਰ ਰਹੇ ਹੋ. ਨਹੀਂ ਨਹੀਂ ਮੇਰੇ ਕੋਲ ਨਹੀਂ ਵਕਤ ਹੈ ਧਾਰਨੀ ਸਾਹਿਬ, ਨਹੀਂ ਹੈ ਵਕਤ ਧਾਰਨੀ ਸਾਹਿਬ, ਨਹੀਂ ਵਕਤ ਹੈ, ਨਹੀਂ ਵਕਤ ਹੈ. ਤੁਸੀਂ ਜੇ ਚਲੋ ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਜੇ ਤੁਹਾਨੂੰ ਇੰਨੀ ਚਿੰਤਾ ਹੈਗੀ ਇੱਕ ਵਕਤ ਲੈ ਕੇ ਉੱਥੇ ਜਾਓ ਪ੍ਰਧਾਨ ਮੰਤਰੀ ਸਾਹਿਬ ਕੋਲੇ ਕਰਤਾਰਪੁਰ ਲਾਂਘੇ ਬਾਰੇ, ਤੇ ਉੱਥੇ ਜ਼ਿਕਰ ਕਰਕੇ ਆਓ ਵੀ ਅਸੀਂ ਹੁਣ ਤੱਕ ਕੀਤਾ ਕੀ ਹੈਗਾ. ਜੇ ਤੁਸੀਂ ਇੱਥੇ ਗਿਣਾ ਦਿੰਦੇ ਉਹਨਾਂ ਨੂੰ ਜੋ ਇੱਥੇ ਆਏ ਸੀ ਗੁਰਦਾਸਪੁਰ, ਉਦੋਂ ਹੀ ਕਹਿ ਦਿੰਦੇ ਜਿਹੜਾ ਪਹਿਲਾਂ, ਉਦੋਂ ਕਿਉਂ ਨਹੀਂ ਕਿਹਾ ਤੁਸੀਂ? ਉਦੋਂ ਹੀ ਕਹਿ ਦਿੰਦੇ ਧੰਨਵਾਦ ਤੁਸੀਂ ਕੀਤਾ, ਉਦੋਂ ਕਿਉਂ ਨਹੀਂ ਕਿਹਾ? ਜਦੋਂ ਇੱਥੇ ਨੀਂਹ ਪੱਥਰ ਰੱਖਿਆ ਗਿਆ ਸੀ ਨਾ
ਉਹ ਪੰਜਾਬ ਗਵਰਨਮੈਂਟ ਦਾ ਸਾਰਾ ਦਾ ਸਾਰਾ ਬਣਦਾ। ਮੈਂ ਇੱਕ ਗੱਲ ਪੰਜਾਬ ਗਵਰਨਮੈਂਟ ਨੇ ਠੀਕ ਪਹਿਲ ਕਰਨੀ ਸੀ। ਠੀਕ ਠੀਕ ਹੈ ਠੀਕ ਹੈ, ਤੁਸੀਂ ਵਫਤ ਲੈ ਕੇ ਨਹੀਂ ਜਾ ਸਕਦੇ? ਜਾਵਾਂਗੇ, ਬਿਲਕੁਲ ਜਾਵਾਂਗੇ, ਸਾਨੂੰ 4 ਮਹੀਨੇ ਬਾਅਦ ਜਾ ਰਹੇ ਹਾਂ। ਮੈਂ ਇੱਕ ਗੱਲ ਧਾਰਨੀ ਸਾਹਿਬ ਨੂੰ ਕਲੀਅਰ ਕਰਨੀ ਚਾਹੁੰਦਾ ਵੀ ਹੁਣ ਜਿਹੜੀ ਅਲਾਈਨਮੈਂਟ ਸੜਕਾਂ ਲਈ ਐਕਵਾਇਰ ਕਰੀ ਜਾਂਦੀ ਹੈ ਜ਼ਮੀਨ, ਉਹ ਸੈਟੇਲਾਈਟ ਤੋਂ ਲਿੱਤੀ ਜਾਂਦੀ ਹੈ, ਨਾ ਕਿ ਪਟਵਾਰੀ ਉੱਥੇ ਫੀਤਾ ਚੱਕ ਕੇ ਕਰਦੇ। ਪੈਸੇ ਤਾਂ ਕਿਸੇ ਸੁਣ ਤਾਂ ਲਓ, ਲਿਸਨ ਟੂ ਲੈਂਡ ਐਕਵਾਇਰ ਹੋਣੀ ਹੈ। ਹੁਣ ਪਹਿਲਾ ਤਾਂ ਇਸ਼ੂ ਇਹ ਆ ਵੀ ਕਿਹੜੀ ਲੈਂਡ, ਕਿਹੜਾ ਕੋਰੀਡੋਰ, ਉਸ ਦੇ ਲਈ ਕਿਸੇ ਪਟਵਾਰੀ ਦੀ ਲੋੜ ਨਹੀਂ, ਕਿਸੇ ਕਾਨੂੰਗੋ ਦੀ ਲੋੜ ਨਹੀਂ। ਹੁਣ ਫਰਦ ਲੈਣ ਲਈ ਹੈ, ਫਰਦ ਤੁਸੀਂ 2 ਮਿੰਟ 'ਚ ਲੈ ਸਕਦੇ ਹੋ, ਆਨਲਾਈਨ ਅਵੇਲੇਬਲ ਹੈਗੀ ਹੈ ਫਰਦ। ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ ਸੁਣ ਲਓ ਤੁਸੀਂ, ਲੈਂਡ ਤੁਸੀਂ ਜਿਹੜਾ ਐਡਾ ਲੰਬਾ ਤਾਰੇ ਸਾਹਿਬ ਆ ਪੰਜਾਬ ਸਰਕਾਰ ਦੀ ਸਟੇਟਮੈਂਟ ਇੱਕ ਮਿੰਟ ਮੈਂ ਉਹਨੂੰ ਪੜ੍ਹ ਕੇ ਸੁਣਾ ਦਵਾਂ। ਕਰਤਾਰਪੁਰ ਲੰਘ ਦੇ ਸੰਬੰਧ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਪਾਕਿਸਤਾਨ ਨੇ ਆਪਣੇ ਪਾਸੇ ਪਹਿਲਾਂ ਹੀ ਨਿਰਮਾਣ ਕਾਰਜ ਸ਼ੁਰੂ ਕਰ ਦਿੱਤੇ ਹਨ, ਪਰ ਭਾਰਤੀ ਪੰਜਾਬ ਵਿੱਚ ਅਜੇ ਵਿਕਾਸ ਕੰਮ ਸ਼ੁਰੂ ਕੀਤੇ ਜਾਣੇ ਹਨ। ਇਮਾਰਤੀ ਬੁਨਿਆਦੀ ਢਾਂਚੇ ਦੇ ਵਾਸਤੇ ਜ਼ਮੀਨ ਪ੍ਰਾਪਤ ਕਰਨ ਲਈ ਸੂਬਾ ਸਰਕਾਰ ਨੂੰ ਕੇਂਦਰ ਤੋਂ ਅਜੇ ਵੀ ਕੋਈ ਫੰਡ ਪ੍ਰਾਪਤ ਨਹੀਂ ਹੋਇਆ, ਕੋਈ ਸ਼ੱਕ ਹੈਗਾ ਹੁਣ? ਸਿਰਫ ਫੰਡ ਦੀ ਗੱਲ ਹੋਈ ਹੈ ਨਾ, ਔਰ ਦੂਸਰੀ ਗੱਲ ਦੂਰਬੀਨ ਚ ਨੂੰ ਦੂਏ ਪਾਸੇ ਤੁਸੀਂ ਕੀ ਕਹਿ ਰਹੇ ਆ ਕਿ ਪੈਸੇ ਦੇਣੇ ਕਿਨੂੰ ਆ, ਪੈਸੇ ਹੋਰ ਤਾਂ ਦੇਣਗੇ ਦੂਸਰੇ ਕੰਟਰੀ ਤਾਂ ਕਹਿ ਰਹੇ ਵੀ ਕੰਮ ਠੀਕ ਕਰਤਾ ਕਹਿਣਾ ਕਰ ਰਹੇ ਆ, ਉਹ ਕਰ ਰਹੇ ਆ, ਤੁਹਾਡਾ ਪ੍ਰਧਾਨ ਮੰਤਰੀ ਜਾ ਕੇ ਦੇਖਦਾ ਉੱਥੇ ਪੰਜਾਬ ਗਵਰਨਮੈਂਟ ਕਰਿਆ ਕੀ ਹੈ ਇਹ ਦੱਸ ਡਾਕਟਰ ਸੰਧੂ। ਹਾਂ ਬੋਲੋ। ਦੇਖੋ ਇਹ ਆਈ ਐਮ ਸੌਰੀ, ਬਹੁਤ ਸਤਿਕਾਰਯੋਗ ਪ੍ਰਵਕਤਾ ਨੇ, ਲੇਕਿਨ ਇਹਨਾਂ ਨੂੰ ਨਾ ਪਤਾ ਨਹੀਂ ਕਿਉਂ ਸਾਰਿਆਂ ਨੂੰ ਇਹ, ਮੈਂ ਅਬਜ਼ਰਵ ਕਰਦਾ ਜਿੰਨੇ ਡਿਬੇਟਾਂ 'ਤੇ ਆਉਂਦੇ ਆ, ਦੇਅਰ ਜ਼ੀਲ ਇਜ਼ ਟੂ ਡਿਫੈਂਡ ਰਾਈਟ ਔਰ ਰੋਂਗ, ਕਿ ਵੀ ਸਾਡੀ ਪਾਰਟੀ ਸਹੀ ਹੈ। ਸਹੀ ਹੈ ਭਾਈ ਤੁਹਾਡੀ ਪਾਰਟੀ, ਕਰਤਾਰਪੁਰ ਲਾਂਗਾ ਤੁਸੀਂ ਬਣਵਾਓਗੇ, ਕ੍ਰੈਡਿਟ ਲੈ ਲਓ, ਬਣਵਾ ਦਿਓ, ਸੈਂਟਰ ਕੋਲ ਜਾ ਕੇ ਤਰੀਕ ਲੈ ਲਓ, ਪਰ ਤਰੀਕ ਦੇ ਵਿੱਚ ਤੁਸੀਂ ਦੱਸ ਦਿਓ 15 ਦਿਨਾਂ ਨੂੰ ਲੈ ਲਓਗੇ, 20 ਨੂੰ ਲੈ ਲਓਗੇ, ਮਹੀਨੇ ਨੂੰ ਲੈ ਲਓਗੇ, 6 ਮਹੀਨੇ ਲਾਉਂਗੇ। ਦੂਜੀ ਗੱਲ, ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਬਿਆਨ ਹੈਗਾ, ਉਹਨਾਂ ਨੇ ਕਦੇ ਵੀ ਇਹ ਨਹੀਂ ਕਿਹਾ ਵੀ ਕੋਰੀਡੋਰ ਨਹੀਂ ਬਣਨਾ ਚਾਹੀਦਾ, ਅੰਦੇਸ਼ੇ ਸੀ ਉਹਨਾਂ ਨੂੰ, ਉਹਨਾਂ ਨੇ ਆਪਦੇ ਪਬਲਿਕਲੀ ਜ਼ਾਹਰ ਕੀਤੇ, ਉਹਦੇ 'ਚ ਤੁਸੀਂ ਕੱਢ ਲਿਆ ਵੀ ਇਹ ਬਣਾਉਣਾ ਚਾਹੁੰਦਾ, ਇਹ ਸੈਬੋਟਾਈਜ਼ ਕਰਨਾ ਚਾਹੁੰਦਾ। ਨਹੀਂ, ਇਹ ਮੈਂ ਤੁਹਾਨੂੰ ਸੁਣਾ ਦਿੰਦਾ, ਇੱਥੇ ਕਿਹਾ ਵੀ ਮੁੱਖ ਮੰਤਰੀ ਨੇ ਦੁਹਰਾਇਆ ਕਿ ਉਹਨਾਂ ਨੇ ਸਿੱਧੂ ਨੂੰ ਉੱਥੇ ਨਾ ਜਾਣ ਦੀ ਸਲਾਹ ਦਿੱਤੀ ਸੀ। ਯੈਸ ਯੈਸ, ਤੇ ਉਹਨੇ ਕਦੋਂ ਕਿਹਾ ਮੈਨੂੰ ਦਿੱਤੀ ਆ? ਹੁਣ ਕਹਿ ਰਹੇ ਮੇਰੀ ਮਰਜ਼ੀ ਨਾਲ ਗਏ ਸੀ ਯਾਰ, ਕੇਪੀ ਕਮਾਨਾ ਦੇ ਇਹਨਾਂ ਨਾ, ਸਾਨੂੰ ਨਹੀਂ ਸਮਝ ਵੀ ਅਸੀਂ ਐਡੇ ਬੇਵਕੂਫ ਹੈ ਕਿ ਇੱਕ ਬੰਦਾ ਇਹ ਕਹਿ ਰਿਹਾ ਕਿ ਮੈਂ ਉਹ ਮੈਨੂੰ ਸਮਝਾ, ਉਹਨਾਂ ਨੇ ਇਹ ਸਲਾਹ, ਉਹਨਾਂ ਨੇ ਇਹ ਮੰਨਿਆ ਵੀ ਮੈਂ ਸਲਾਹ ਦਿੱਤੀ ਸੀ, ਮੇਰੀ ਸਲਾਹ ਉਹਨਾਂ ਨੇ ਮੰਨੀ ਨਹੀਂ। ਸੁਣੋ ਕੀ ਕਹਿਣਾ ਚਾਹ ਰਹੇ, ਪਹਿਲੀ ਇਨਵੀਟੇਸ਼ਨ ਪਰਸਨਲ ਸੀ, ਉਹਦੇ ਵਾਸਤੇ ਉਹਨੂੰ ਪਰਮਿਸ਼ਨ ਲੈਣੀ ਪੈਣੀ ਸੀ, ਲਈ ਉਹਨੇ ਦਿੱਤੀ ਪਰਮਿਸ਼ਨ। ਸੈਕਿੰਡ ਟਾਈਮ ਜਦੋਂ ਨੀਂਹ ਪੱਥਰ ਰੱਖਣ ਗਿਆ, ਉਦੋਂ ਕੈਪਟਨ ਸਾਹਿਬ ਨੂੰ ਇਨਵਾਈਟ ਕੀਤਾ ਗਿਆ, ਪਹਿਲਾਂ ਕੈਪਟਨ ਸਾਹਿਬ ਵਾਸ ਨਾਟ ਇਨਵਾਈਟਡ, ਇਮਰਾਨ ਖਾਨ ਨੇ ਇਨਵੀਟੇਸ਼ਨ ਭੇਜੀ ਹੈ। ਕੈਪਟਨ ਸਾਹਿਬ ਕਹਿੰਦੇ ਮੈਂ ਨਹੀਂ ਜਾਊਂਗਾ ਉੱਥੇ, ਕਿਉਂ ਨਹੀਂ ਜਾਊਂਗਾ, ਕਿ ਮੇਰੇ ਉੱਥੇ ਫੌਜੀਆਂ ਦੇ, ਹੀ ਇਜ਼ ਅ ਫੌਜੀ ਐਟ ਹਾਰਟ ਆਲਸੋ, ਉਹ ਕਹਿੰਦਾ ਸਿਰ ਵੱਟ ਵੱਟ ਕੇ ਇੱਧਰ ਤੁਰੀ ਜਾਂਦੇ ਆ, ਸੈਂਟਰਲ ਗਵਰਨਮੈਂਟ ਕੋਈ ਐਕਸ਼ਨ ਨਹੀਂ ਲੈਂਦੀ, ਨਾ ਸਾਨੂੰ ਲੈਣ ਦਿੰਦੇ, ਨਾ ਸਾਨੂੰ ਕੁਝ ਕਰਨ ਦਿੰਦੇ ਆ, ਤੇ ਮੇਰਾ ਮੰਤਰੀ ਉੱਥੇ ਜਾਂਦਾ ਤਾਂ ਯਾਦ ਦੱਸਦਾ ਰਵੇ ਮੈਂ ਨਹੀਂ ਜਾਊਂਗਾ, ਤੇ ਕੀ ਉਹਦੇ 'ਚ ਗਲਤ ਕਰਤਾ? ਸਟੇਟ ਗਵਰਨਮੈਂਟ ਕੀ ਐਕਸ਼ਨ ਲੈ ਲੂਗੀ ਅੰਤੇ? ਕੀ ਸਟੇਟ ਗਵਰਨਮੈਂਟ ਕੀ ਐਕਸ਼ਨ ਲੈ ਲੂਗੀ? ਸਟੇਟ ਗਵਰਨਮੈਂਟ ਬਹੁਤ ਕੁਝ ਕਰ ਸਕਦੀ ਹੈ, ਜੇ ਸਟੇਟ ਗਵਰਨਮੈਂਟ ਕ੍ਰਾਸ ਬਾਰਡਰ ਸਮਗਲਿੰਗ ਤੇ ਲਾ ਸਕਦੀ ਹੈ, ਹੋਰ ਕੁਝ ਨਹੀਂ ਕਰ ਸਕਦੀ, ਸਟੇਟ ਕੈਨ ਡੂ ਅ ਲੋਟ ਆਫ ਥਿੰਗਸ, ਬਟ ਠੀਕ ਹੈ, ਔਨ ਅ ਸੈਂਟਰ ਤੇ ਹੈ, ਵਿਚ ਦੇ ਆਰ ਰਨਿੰਗ ਅਵੇ ਫਰਮ। ਵਿਕਰਮ ਲੈ ਕੇ ਆਏ ਸੀ, ਇੱਕ ਮਿੰਟ ਵਿਕਰਮ ਜੀ, ਹਾਂ ਇਹਦਾ ਮਤਲਬ ਇਹ ਤੁਸੀਂ ਵੀ ਘੋੜੇ ਝੋਟੇ ਨੂੰ ਲੈ ਕੇ ਇਹਨਾਂ ਨੇ ਇਸ ਮਸਲੇ ਨੂੰ ਪੂਰਾ ਜਿਹੜਾ ਵਿਖਾਉਂਦਾ ਦਾ ਸੁਖਬੀਰ ਉਹ ਵੀ ਮੇਰੇ ਕੋਲ ਟੱਪੇ ਹੋਇਆ ਇੱਕ ਪੂਰੇ ਮਸਲੇ ਨੂੰ ਇੱਕ ਸਿਆਸੀ ਮਸਲਾ ਬਣਾ ਦਿੱਤਾ। ਵੈਸੇ ਸਲਾਮਾ ਇੱਥੇ ਆ ਕਿ ਸਾਰੇ ਦਿੰਦੇ ਨੇ ਕਿ ਇਸ ਨੂੰ ਸਿਆਸੀ ਮਸਲਾ ਨਾ ਬਣਾਇਆ ਸੀ। ਨਹੀਂ ਦੇਖੋ, ਆਈ ਥਿੰਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਗਰ ਤੁਸੀਂ ਕਰਤਾਰਪੁਰ ਨੂੰ ਨੈਗੇਟਿਵ ਚੀਜ਼ ਦੇਖੋਗੇ ਔਰ ਵੱਡੇ ਵੱਡੇ ਲੀਡਰ ਸਿਰ ਉਹਨੂੰ ਨੈਗੇਟਿਵ ਆਈ ਸਾਈ ਗੇਮ ਪਲਾਨ ਦੇਖਣਗੇ, ਇਟ ਇਜ਼ ਅ ਵੈਰੀ ਡੇਂਜਰਸ ਸਿਗਨਲ ਟੂ ਪੀਪਲ ਹੂ ਕੈਨ ਸੈਬੋਟਾਜ ਦਿਸ ਕੋਰੀਡੋਰ। ਔਰ ਦੋਨੋਂ ਸਾਈਡ ਆਫ ਦਾ ਬਾਰਡਰ ਐਸੀ ਫੋਰਸਿਸ ਬੈਠੀਆਂ ਨੇ, ਉਹਨਾਂ ਨੂੰ ਇੱਕ ਪੋਲੀਟੀਕਲ ਸਿਗਨਲ ਚਾਹੀਦਾ ਕਿ ਇਹਨਾਂ ਨੂੰ ਪਸੰਦ ਨਹੀਂ, ਐਂਡ ਯੂ ਕੈਨ ਨੋ ਵਾਟ ਦੇ ਕੈਨ ਡੂ। ਤੇ ਪਾਕਿਸਤਾਨ ਨੂੰ ਕਿਉਂ ਕਾਲੀ ਇੰਨੀ ਜਲਦੀ ਉਹ ਕੰਮ ਕਰ ਰਿਹਾ? ਪਾਕਿਸਤਾਨ ਇੱਕ ਬੜੀ ਕਲੇਵਰ ਜੀਓਪੋਲੀਟੀਕਲ ਗੇਮ ਖੇਡ ਰਿਹਾ ਔਰ ਉਹ ਬੜੀ ਸੋਚੀ ਸਮਝੀ ਡਿਪਲੋਮੈਟਿਕ ਮੂਵਸ ਕਰ ਰਿਹਾ। ਇਸ ਦਾ ਐਵੀਡੈਂਸ ਸਭ ਤੋਂ ਵੱਡਾ ਸਾਡੇ ਕੋਲ ਇਹ ਹੈਗਾ ਕਿ ਪੰਜਾਬ ਅਸੈਂਬਲੀ ਨੇ ਇੱਕ ਪ੍ਰਪੋਜ਼ਲ ਦਿੱਤਾ ਕਿ ਅਸੀਂ ਲੈਂਡ ਸਵਾਪ ਕਰਾਂਗੇ, ਪਾਕਿਸਤਾਨ ਨੇ ਤੁਰੰਤ ਆਈ ਥਿੰਕ 48 ਘੰਟੇ ਵਿੱਚ ਉਹਨੂੰ ਰਿਜੈਕਟ ਕਰਤਾ। ਕਿਉਂ? ਕਿਉਂਕਿ ਪਾਕਿਸਤਾਨ ਅਗਰ ਇਹ ਲੈਂਡ ਇੰਡੀਆ ਨੂੰ ਦੇ ਦਿੰਦਾ ਹੈ ਤਾਂ ਪਾਕਿਸਤਾਨ ਦੇ ਹੱਥ 'ਚ ਇੱਕ ਬੜੀ ਵੱਡੀ ਜਿਹੜੀ ਗੇਮ ਹੈ, ਇੱਕ ਬੜਾ ਜੀਓਪੋਲੀਟੀਕਲ ਪੌਨ ਹੈ, ਉਹ ਨਿਕਲ ਗਿਆ ਉਹਨਾਂ ਦੇ ਹੱਥ ਵਿੱਚੋਂ। ਅਗਰ ਪਾਕਿਸਤਾਨ ਇੰਨਾ ਹੀ ਸਿੰਸੇਅਰ ਹੁੰਦਾ ਕਿ ਅਸੀਂ ਵੀ ਆਰ ਓਨਲੀ ਬੋਦਰਡ ਅਬਾਊਟ ਦ ਕਲਚਰਲ ਫੀਲਿੰਗਸ ਆਫ ਦ ਸਿੱਖਸ ਐਂਡ ਯੂ ਨੋ ਦ ਰਿਲੀਜੀਅਸ ਐਸਪੀਰੇਸ਼ਨਸ, ਦੈਨ ਵਾਟ ਇਜ਼ ਦ ਆਬਜੈਕਸ਼ਨ? ਫਿਰ ਇਹਨੂੰ ਇਸ ਐਂਗਲ ਨਾਲ ਵੀ ਦੇਖਿਆ ਜਾਂਦਾ ਵਿਕਰਮ ਜੀ, ਜੇ ਕੇਂਦਰ ਸਰਕਾਰ ਹੁਣ ਇਹ ਲੇਟ ਕਰ ਰਹੀ ਆ, ਉਹ ਪਾਕਿਸਤਾਨ ਨੂੰ ਵੀ ਤੋੜ ਰਹੀ ਹੋਊਗੀ, ਪਾਕਿਸਤਾਨ ਕੀ ਕਰਦਾ ਪਿਆ, ਇਹਦਾ ਮਤਲਬ ਵੀ ਦੇਖਿਆ ਜਾ ਸਕਦਾ। ਨੋ, ਪਾਕਿਸਤਾਨ ਨੇ ਇਨੀਸ਼ੀਏਟਿਵ ਲਿੱਤਾ ਹੈ ਔਰ ਉਹਦਾ ਰਿਐਕਸ਼ਨ ਗਵਰਨਮੈਂਟ ਆਫ ਇੰਡੀਆ ਕਰ ਰਹੀ ਹੈ। ਤੁਸੀਂ ਦੇਖ ਲਓ ਕਿ ਪਾਕਿਸਤਾਨ ਨੇ 28 ਨਵੰਬਰ ਨੂੰ ਇਨੋਗਰੇਟ ਕਰਨਾ,
ਕਿ ਗਵਰਨਮੈਂਟ ਆਫ ਇੰਡੀਆ ਇੱਥੇ ਬਿਲਕੁਲ ਚੁੱਪ ਹੋ ਕੇ ਬੈਠ ਗਈ ਔਰ ਇਹਨਾਂ ਨੂੰ ਇੱਕ ਅਲਾਇੰਸ ਮਿਲਿਆ ਸੀ ਕੈਪਟਨ ਅਮਰਿੰਦਰ ਦੇ ਫਾਰਮ ਵਿੱਚ ਕਿਉਂਕਿ ਉਹ ਵੀ ਇਨੀਸ਼ੀਏਟਿਵ ਪੰਜਾਬ ਦੇ ਸਾਈਡ ਤੋਂ ਨਹੀਂ ਲੈ ਰਹੇ ਸੀ। ਅੱਜ ਅਮਰਿੰਦਰ ਸਿੰਘ ਦਾ ਸਟੈਂਡ ਬਦਲਿਆ ਔਰ ਉਹ ਪ੍ਰੋਐਕਟਿਵ ਹੋ ਗਏ ਨੇ, ਅੱਜ ਉਹ ਮੋਦੀ ਜੀ ਨੂੰ ਅਟੈਕ ਕਰ ਰਹੇ ਨੇ ਔਰ ਕਹਿ ਰਹੇ ਨੇ ਕਿ ਯੂ ਆਰ ਰਿਸਪੋਂਸਿਬਲ। ਅਮਰਿੰਦਰ ਸਿੰਘ ਦੀ ਲਾਈਨ ਆ ਜਾਂ ਕੌਮੀ ਕਾਂਗਰਸ ਦੀ ਲਾਈਨ ਹੈ? ਆਈ ਥਿੰਕ ਪਿੱਛੋਂ ਕਿਤੇ ਨਾ ਕਿਤੇ ਫਸਟਲੀ ਕੈਪਟਨ ਅਮਰਿੰਦਰ ਸਿੰਘ ਦੀ ਕਰਤਾਰਪੁਰ ਦੇ ਜਿਹੜਾ ਸਟੈਂਡ ਹੈ ਇਜ਼ ਪ੍ਰਾਇਮਰੀਲੀ ਅ ਰਿਜ਼ਲਟ ਆਫ ਹਿਸ ਇੰਟਰ ਪਾਰਟੀ ਦੇ ਵਿੱਚ ਜਿਹੜੀ ਇਹਨਾਂ ਦੀ ਰਾਈਵਲਰੀਜ਼ ਨੇ ਔਰ ਇਹਨਾਂ ਨੂੰ ਥ੍ਰੈਟਸ ਨੇ ਉਹਦਾ ਇੱਕ ਮੈਨੀਫੈਸਟੇਸ਼ਨ ਹੈ। ਠੀਕ ਹੈ, ਅੱਜ ਇਹ ਰਾਹੁਲ ਗਾਂਧੀ ਨੂੰ ਮਿਲ ਕੇ ਆਏ ਨੇ ਦਿੱਲੀ, ਉਹਦੇ ਵਿੱਚ ਇਹਨਾਂ ਨੂੰ ਉਹਨੂੰ ਕੰਗ੍ਰੈਚੁਲੇਟ ਕੀਤਾ ਔਨ ਦਾ ਵਿਕਟਰੀਜ਼ ਇਨ ਦਾ 3 ਬਿਗ ਸਟੇਟਸ ਔਰ ਇਹ 3 ਸਟੇਟਸ ਜਿਹੜੀ ਕਾਂਗਰਸ ਦੀ ਵਿਕਟਰੀ ਹੋਈ ਹੈ ਉਹਦਾ ਬੜਾ ਜ਼ਬਰਦਸਤ ਅਸਰ ਨੋਟ ਓਨਲੀ ਮੋਦੀ ਜੀ 'ਤੇ ਪਿਆ, ਪੰਜਾਬ ਕਾਂਗਰਸ 'ਤੇ ਵੀ ਪਿਆ, ਪੰਜਾਬ ਕਾਂਗਰਸ ਦੀ ਇਕੁਏਸ਼ਨ 'ਤੇ ਪਿਆ, ਅਮਰਿੰਦਰ ਸਿੰਘ ਔਰ ਰਾਹੁਲ ਗਾਂਧੀ ਦੀ ਇਕੁਏਸ਼ਨ 'ਤੇ ਪਿਆ। ਤੁਹਾਨੂੰ ਯਾਦ ਹੋਏਗਾ ਰਾਹੁਲ ਗਾਂਧੀ ਇੱਥੇ ਆਏ ਸੀ ਚੰਡੀਗੜ੍ਹ, ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਫਾਰਮਰ ਉਹਨਾਂ ਦੇ ਨਾਲ ਸੀ, ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਮਿਲੇ ਨਹੀਂ ਕਿ ਕਹਿੰਦੇ ਜੀ ਮੈਨੂੰ ਵਾਇਰਲ ਫੀਵਰ ਨਾਲ ਅਟੈਕ ਹੋਇਆ ਹੈ, ਨਹੀਂ ਹੈ ਕਿਡਨੀ ਸਟੋਨ, ਹਾਂ ਵਾਟ ਐਵਰ ਹੀ ਹੈਡ। ਸੋ ਇਹਨਾਂ ਦੀ ਆਫਟਰ ਦਾ 3 ਅਸੈਂਬਲੀ ਸਟੇਟ ਦੇਰ ਹੈਜ਼ ਬੀਨ ਅ ਡਰਾਮੈਟਿਕ ਚੇਂਜ ਇਨ ਦ ਵੇ ਰਾਹੁਲ ਗਾਂਧੀ ਨੂੰ ਲੱਗਦਾ ਹੈ ਕਿ ਪੰਜਾਬ ਵਿੱਚੋਂ ਕਾਂਗਰਸ ਨੂੰ ਕੁਝ ਮਿਲ ਸਕਦਾ ਹੈ ਤੇ ਇਹੋ ਜਿਹੇ ਮੁੱਦੇ ਕੈਪਟਨ ਅਮਰਿੰਦਰ ਸਿੰਘ ਨੂੰ ਨਹੀਂ ਚੁੱਕਣੇ ਚਾਹੀਦੇ। ਮੈਨੂੰ ਬਿਲਕੁਲ ਲੱਗਦਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਕਲੀਅਰ ਇੰਸਟਰਕਸ਼ਨਸ 2-3 ਮਿਲੀਆਂ ਨੇ। ਫਸਟਲੀ ਕਿ ਨਵਜੋਤ ਸਿੱਧੂ ਨੂੰ ਤੁਸੀਂ ਕ੍ਰਿਟੀਸਾਈਜ਼ ਨਹੀਂ ਕਰਨਾ, ਸੈਕੰਡਲੀ ਕਰਤਾਰਪੁਰ ਸਾਹਿਬ ਤੇ ਪੋਜ਼ਿਟਿਵ ਇਨੀਸ਼ੀਏਟਿਵ ਲਓ, ਰੋਲ ਲਓ ਆਪਣਾ, ਠੀਕ ਹੈ ਨਾ। ਡੂ ਨਾਟ ਐਲੀਨੇਟ ਦ ਸਿੱਖਸ ਵਿਦ ਯੋਰ ਨੈਗੇਟਿਵਿਟੀ ਔਨ ਕਰਤਾਰਪੁਰ। We all know ISI has a game plan. They can do something to destabilize it, but that is only a possibility. There are larger positive possibilities on Kartarpur. And why should we only see the negative? Yes, there is a threat. But threat to har cheez vich hai. Theek, theek. Threat Doklam vich nahi siga. Jad saadi Mansarovar yatra jaandi. Main wohi keh raha hoon. Oh, only see threat. Wohi keh raha. Dr. Loh, last comment toda chahiye. Dr. Loh. Dekho. Main ek bada aukha sawal tuhanu kar reha. Haan ji. Je jawab hoya to de diyo inda. 2019 de result tak, main us to thoda agge dekhta. ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਤੱਕ 550ਵੇਂ ਪ੍ਰਕਾਸ਼ ਪੁਰਬ ਤੱਕ ਇਸ ਮੰਚ ਤੇ ਸਾਨੂੰ ਕਿੰਨੀਆਂ ਡਿਬੇਟਸ ਕਰਨੀਆਂ ਪੈਣਗੀਆਂ ਕਰਤਾਰਪੁਰ ਲਾਂਘੇ ਬਾਰੇ? ਜਵਾਬ ਹੈਗਾ ਇਹਦਾ, ਮੈਂ ਸਮਝਦਾ ਤੁਹਾਨੂੰ ਹੋਰ 4-5 ਬੜੀਆਂ ਡਿਟੇਲਡ ਕੰਪਰੀਹੈਂਸਿਵ ਡਿਬੇਟ ਕਰਨੀਆਂ ਚਾਹੀਦੀਆਂ ਔਨ ਦਿਸ ਇਸ਼ੂ। ਇਹ ਇਸ਼ੂ ਬਹੁਤ ਵਾਈਟਲ ਆ। ਵੈਸੇ ਕਰਤਾਰਪੁਰ ਸਾਹਿਬ ਦਾ ਜਿਹੜੀ ਜਗ੍ਹਾ ਹੈ ਉਹ ਸਿੱਖਾਂ ਲਈ ਤਾਂ ਬਹੁਤ ਹੀ ਜ਼ਿਆਦਾ ਮਤਲਬ ਇੰਪੋਰਟੈਂਸ ਰੱਖਦੀ ਆ, ਰਿਲੀਜੀਅਸ ਇੰਪੋਰਟੈਂਸ ਰੱਖਦੀ ਆ, ਸਪਿਰਚੁਅਲ ਇੰਪੋਰਟੈਂਸ ਰੱਖਦੀ ਆ, ਲੇਕਿਨ ਇੰਡੋ ਪਾਕਿਸਤਾਨ ਰਿਲੇਸ਼ਨਸ ਲਈ ਇਹ ਬਹੁਤ ਬੜੀ ਇਵੈਂਟ ਹੋਏਗੀ। ਤੋ ਇਮਰਾਨ ਖਾਨ ਕਿਸੇ ਵੀ ਕੀਮਤ ਤੇ, ਇਮਰਾਨ ਖਾਨ ਤੁਸੀਂ ਕਹ ਰਹੇ 5-6 ਸਾਨੂੰ ਡਿਟੇਲ ਦੇ ਵਿੱਚ ਡਿਬੇਟਸ ਕਰਨੀ ਚਾਹੀਦੀ, ਡਿਬੇਟ ਕਰਨੀ ਚਾਹੀਦੀ, ਮੈਨੂੰ ਲੱਗਦਾ ਬਹੁਤ ਜ਼ਿਆਦਾ ਡਿਬੇਟਸ ਕਰਨ ਦੀ ਲੋੜ ਪਊਗੀ। ਹਾਂਜੀ ਹਾਂਜੀ, ਇਸ ਤੋਂ ਜ਼ਿਆਦਾ ਪਊਗੀ। ਮੈਂ ਮਿਨੀਮਮ 5-6 ਕਹਿ ਰਿਹਾ ਹਾਂ ਨਾ, ਉਸ ਤੋਂ ਜ਼ਿਆਦਾ ਮੈਨੂੰ ਇੱਕ ਕੇਪੀ ਜੀ ਬਿਫੋਰ ਯੂ, ਮੈਨੂੰ ਤਾਂ ਆਈ ਹੋਪ ਕਿ ਸਾਨੂੰ ਇੱਕ ਇਹ ਡਿਬੇਟ ਨਾ ਕਰਨੀ ਪਏ ਕਿ ਕਰਤਾਰਪੁਰ ਸਾਹਿਬ ਕੋਰੀਡੋਰ ਸੈਬੋਟਾਜ, ਮੈਨੂੰ ਬਸ ਇਹੀ। ਹਾਂ, ਲਾਸਟ ਕਮੈਂਟ ਫਟਾਫਟ ਦੇਖੋ। ਲਾਸਟ ਕਮੈਂਟ ਜੋ ਇਹਨਾਂ ਨੇ ਕਿਹਾ, ਇਹ ਕਾਂਗਰਸ ਦੀ ਇੱਕ ਸੈਟਲਡ ਪਾਲਿਸੀ ਆ ਦੈਟ ਦੇ ਆਰ ਫਾਈਟਿੰਗ ਫੋਰ ਈਚ ਐਂਡ ਐਵਰੀ ਸੀਟ। ਦੇਰ ਆਰ 13 ਸੀਟਸ ਇਨ ਪੰਜਾਬ ਐਂਡ ਫੋਰ 13 ਸੀਟਸ ਦੇ ਹੈਵ ਟੂ ਅਪੀਸ ਦੀ ਸੈਂਟੀਮੈਂਟਸ ਆਫ ਦੀ ਸਿੱਖ ਕਮਿਊਨਿਟੀ, ਔਰ ਉਹ ਸਿੱਖ ਕਮਿਊਨਿਟੀ ਦੇ ਸੈਂਟੀਮੈਂਟਸ ਨੂੰ ਅਪੀਜ਼ ਕਰਨ ਦੇ ਲਈ ਮਿਸਟਰ ਅਮਰਿੰਦਰ ਸਿੰਘ ਨੂੰ ਡਾਇਰੈਕਸ਼ਨਸ ਦਿੱਤੀਆਂ ਗਈਆਂ, ਉਹਦੀ ਬਾਂਹ ਮਰੋੜੀ ਗਈ ਆ, ਉਹਦੀ ਬਾਂਹ ਮਰੋੜਨ ਤੋਂ ਬਾਅਦ ਉਹਦੇ ਐਟੀਚਿਊਡ ਬਦਲੇ ਆ। ਠੀਕ ਹੈ, ਡਾਕਟਰ ਸੰਧੂ ਫਟਾਫਟ ਲਾਸਟ ਮਿੰਟ ਜਲਦੀ। ਦੇਖੋ ਜੀ, ਮੈਂ ਤਾਂ ਇੰਨਾ ਕਹਿੰਦਾ, ਸਾਰੇ ਜਿਹੜੇ ਦਰਸ਼ਕ ਬਾਹਰ ਬੈਠੇ ਦੇਖ ਰਹੇ ਆ, ਕੋਰੀਡੋਰ ਤਾਂ ਬਣੂਗਾ ਬਣੂਗਾ, ਕਿਉਂਕਿ ਇਹ ਕੋਰੀਡੋਰ ਉੱਤੋਂ ਹੁਕਮ ਨਾਲ ਚਾਲੂ ਹੋਇਆ। ਇਹਦੇ 'ਤੇ ਜਿਹੜੇ ਜਿਹੜੇ ਜ਼ਰੀਏ 'ਤੇ ਜ਼ਿੰਮੇਵਾਰੀਆਂ ਪਈਆਂ, ਲੱਖ ਕੋਈ ਨੈਗੇਟਿਵ ਕਰ ਲਏ, ਲੱਖ ਕੋਈ ਪੋਜ਼ਿਟਿਵ ਕਰ ਲਏ, ਕੋਰੀਡੋਰ ਤਾਂ ਇਹ ਖੁੱਲੂਗਾ। ਔਰ ਇਹਦੇ ਵਿੱਚ ਕੋਈ ਕ੍ਰੈਡਿਟ ਲੈਣਾ ਚਾਹੁੰਦਾ, ਮੋਦੀ ਜੀ ਲੈਣਾ ਚਾਹੁੰਦਾ ਲੈ ਲੈਣ, ਅਕਾਲੀ ਦਲ ਲੈਣਾ ਚਾਹੁੰਦਾ ਲੈ ਲੈ, ਸਾਨੂੰ ਕੋਈ ਨਹੀਂ। ਬਤੌਰ ਸਿੱਖ ਅਤੇ ਬਤੌਰ ਕਾਂਗਰਸ ਦਾ ਸਿੱਖ, ਮੈਂ ਤਾਂ ਕੋਰੀਡੋਰ ਖਿਲਾਉਣਾ ਜਾ ਕੇ ਮੱਥਾ ਟੇਕ ਕੇ ਉੱਥੇ ਨਤਮਸਤਕ ਹੋ ਸਕੀਏ। ਬਾਕੀ ਇਹ ਪਰਸੈਪਸ਼ਨ ਚੱਲਦੀਆਂ ਰਹਿਣਗੀਆਂ। ਚਲੋ, ਬਹੁਤ ਧੰਨਵਾਦ ਤਾਨੀ ਸਾਹਿਬ, ਫਟਾਫਟ। ਹਾਂਜੀ, ਮੈਂ ਇਹ ਸਮਝਦਾ ਕਿ ਅੱਜ ਦਾ ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ, ਉਸ ਤੋਂ ਬਾਅਦ ਮੇਰਾ ਖਿਆਲ ਆ ਮੋਦੀ ਸਾਹਿਬ ਦਾ ਵੀ ਕੋਈ ਨਾ ਕੋਈ ਸਟੇਟਮੈਂਟ ਆਊਗੀ, ਉਹਨੂੰ ਵੀ ਸਾਨੂੰ ਦੇਖ ਲੈਣਾ। ਚਲੋ, ਬਹੁਤ ਧੰਨਵਾਦ ਧਾਨੀ ਸਾਹਿਬ ਤੁਹਾਡਾ, ਡਾਕਟਰ ਸੰਧੂ ਤੁਹਾਡਾ, ਡਾਕਟਰ ਨੀਲੋ ਤੁਹਾਡਾ, ਬਹੁਤ ਧੰਨਵਾਦ, ਵਿਕਰਮ ਸਿੰਘ ਤੁਹਾਡਾ, ਬਹੁਤ ਧੰਨਵਾਦ ਕਿ ਕਰਤਾਰਪੁਰ ਲਈ ਬੇਈਮਾਨ ਕੌਣ, ਅਸੀਂ ਸਵਾਲ ਇੱਕੋ ਪੁੱਛਿਆ ਸੀਗਾ, ਇਸ ਦਾ ਫੈਸਲਾ ਤੁਸੀਂ ਕਰਨਾ ਹੈਗਾ। ਵਿਕਰਮ ਜੀ ਤੁਹਾਡਾ ਨੇ ਇਹ ਗੱਲ ਕਹੀ ਹੈ ਕਿ ਹੋ ਸਕਦਾ ਕਿ ਸਾਨੂੰ ਇਹੋ ਜਿਹੀ ਡਿਬੇਟ ਨਾ ਕਰਨੀ ਪਵੇ, ਅਸੀਂ ਨਹੀਂ ਚਾਹੁੰਦੇ ਇਹੋ ਜਿਹੀ ਡਿਬੇਟ ਕਰਨੀ ਪਵੇ ਕਿ ਕਰਤਾਰਪੁਰ ਲਾਂਘੇ ਦਾ ਮੁੱਦਾ ਜਿਹੜਾ ਸਬੋਟਾਜ ਕਰ ਦਿੱਤਾ ਗਿਆ ਹੈਗਾ। ਅਤੇ ਸਾਰੇ ਇਹੀ ਉਮੀਦ ਕਰੋ ਕਿ ਇਹੋ ਜਿਹੀ ਡਿਬੇਟ ਨਾ ਕਰਨੀ ਪਵੇ, ਕਿਉਂਕਿ ਵਜ੍ਹਾ ਇੱਕੋ ਹੀ ਹੈਗਾ, ਇਹ ਕਰਤਾਰਪੁਰ ਲਾਂਘਾ ਦਾ ਜਿਹੜਾ ਖੁੱਲ੍ਹੇ ਦਰਸ਼ਨ ਦਾਦਾਰ ਹੈ, ਇਕੱਲਾ ਇਸ ਲਈ ਨਹੀਂ ਜੁੜਿਆ ਹੋਇਆ ਕਿ ਜਿਹੜੀ ਸੰਗਤ ਹੈ ਉਹ ਉੱਥੇ ਜਾ ਕੇ ਦਰਸ਼ਨ ਦਾਦਾਰ ਕਰ ਸਕਦੀ ਹੈਗੀ ਆ, ਇਸ ਨਾਲ ਵੀ ਜੁੜਿਆ ਹੋਇਆ ਪਾਕਿਸਤਾਨ ਵਾਲੇ ਪਾਸੇ ਪੰਜਾਬ ਜਿਹੜਾ ਵੱਸਦਾ ਹੈਗਾ ਅਤੇ ਹਿੰਦੁਸਤਾਨ ਵਾਲੇ ਪਾਸੇ ਭਾਰਤ ਵਾਲੇ ਪਾਸੇ ਜਿਹੜਾ ਪੰਜਾਬ ਵੱਜਦਾ ਹੈਗਾ, ਉਹਦੇ ਲਈ ਇਹ ਆਰਥਿਕ ਲਾਂਘਾ ਵੀ ਹੈਗਾ, ਸੱਭਿਆਚਾਰਕ ਲਾਂਘਾ ਵੀ ਹੈਗਾ। ਜੇ ਚੀਜ਼ਾਂ ਜੁੜਦੀਆਂ ਹੈਗੀਆਂ, ਜੇ ਮੁਹੱਬਤ ਦੀਆਂ ਤਾਰਾਂ ਜੁੜਦੀਆਂ ਹੈਗੀਆਂ, ਉਸ ਨੂੰ
ਤੋੜੋ ਨਾ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਅਤੇ ਉਮੀਦ ਮੈਂ ਕਰਦਾ, ਵੈਸੇ ਮੈਂ ਡਿਬੇਟ ਵਿੱਚ ਕਿਹਾ ਸੀਗਾ ਕਿ ਸਾਨੂੰ ਜ਼ਿਆਦਾ ਡਿਬੇਟਸ ਕਰਨੀਆਂ ਪੈ ਸਕਦੀਆਂ, ਮੈਂ ਉਮੀਦ ਕਰਦਾ ਕਿ ਸਾਨੂੰ ਹੋਰ ਡਿਬੇਟਸ ਨਾ ਕਰਨੀਆਂ ਪੈਣ, ਇਨੀਸ਼ੀਏਟਿਵ ਜਿਹੜੇ ਲਿੱਤੇ ਹੈ ਕਿ ਉਹਨਾਂ ਨੂੰ ਅੱਗੇ ਵਧਾਇਆ ਜਾਵੇ, ਜ਼ਮੀਨ 'ਤੇ ਉਤਾਰਿਆ ਜਾਵੇ। ਜੇ ਜ਼ਮੀਨ ਅਕੁਆਇਰ ਕਰਨ ਦੇ ਵਿੱਚ ਮਸਲੇ ਹੈਗੇ ਆ, ਦੋਨਾਂ ਨੂੰ ਮਿਲ ਬੈਠ ਕੇ ਸੁਲਝਾ ਲੈਣੇ ਚਾਹੀਦੇ ਆ। ਇਹ ਬਿਆਨਬਾਜ਼ੀਆਂ ਕਰਨ ਦੇ ਨਾਲ ਕਰਤਾਰਪੁਰ ਲਾਂਘੇ ਦੇ ਜਿਹੜੇ ਕਦਮ ਅੱਗੇ ਵੱਧਦੇ ਆ ਕਮਜ਼ੋਰ ਪੈਣਗੇ, ਮਜ਼ਬੂਤ ਨਹੀਂ ਹੋਣਗੇ। ਬਹੁਤ ਧੰਨਵਾਦ।